सिख चैनल देख रही यूके यूरोप अते देश विदेश की संगत का अज्ज के ब्रेकफास्ट शो दे स्वागत है। तो सारयां नूं वाहिगुरू जी का खालसा वाहिगुरू जी की फतेह। मैं हरिंदर सिंह गिल ते अज्ज का ब्रेकफास्ट शो असी भारत तो पंजाब तो पंजाब के अमृतसर की पावन पवित्र धरती तो साडे स्टूडियो तो कर रहे हैं। तो सब तो पहला मैं समुची दुनिया के वसती देश विदेश की जी संगत आ उन्होंने ये जानकारी देनी चाहूँगा कि 6 अप्रैल नूं अखंड पाठ साहिब बाबा बकाला दी पावन पवित्र धरती दे उत्ते सिख चैनल वालों प्रारंभ करवाए जा रहे हैं, जिन्हां दे भोग 8 अप्रैल नूं पैणगे। सो जिहड़ी संगत जिहड़ी बाहरों हुण इत्थे इंडिया भी आउण वाले आ, पंजाब भी आउण वाले आ, उह भी 8 तरीक नूं इन्हां समागमां दे विच हाजरी भर सकदे आ। ते नाल ही जिस तरह सिख चैनल की 10वीं वरेगंढ आ ते खालसा साजना दिहाड़े नूं समर्पित अखंड पाठ साहिब जिहड़े आ उह करवाए जाणे आ। सो वध तो वध सिख चैनल का सहयोग जिहड़ा आ तुसीं देवो इन्हां कारजां दे विच। तुसीं इह भलीभांत जाणदे जे कि सिख चैनल जिहड़ा आ उह मनुखता दे भले वास्ते कारज जिहड़े आ उह करदा रहिंदा है, ते कारज कदे वी बंद नहीं हुंदे, इह कारज जिहड़े आ इह चलदे ही रहिंदे ने। ते उस वास्ते सेवा जिहड़ी उसदी जरूरत जिहड़ी आ उह वी हुंदी आ। नेपाल दे विच इक बहुत वड्डा प्रोजैक्ट सीगा जिहड़ा हुणे हुणे फरवरी दे विच पूरा कीता आ, ते हुण सिख चैनल दी 10वीं वरेगंढ ते खालसा साजना दिहाड़े नूं समर्पित अखंड पाठ साहिब जिहड़े आ बाबा बकाला दी पावन पवित्र धरती तों आरंभ हो रहे आ। सो आस करदे हां कि तुसीं इस दे विच वी साडा सहयोग जिहड़ा आ उह देवोगे। सो कल दा ब्रेकफास्ट शो जिहड़ा आ उह सरदार जगतार सिंह निज्जर हुणा ने यूके दी धरती तों कीता सी, ते अज असीं पंजाब दी धरती तों तुहाडे नाल जुड़ रहे हां। ते सब तों पहलां मैं तुहाडे नाल कुछ करंसी रेट जिहड़े आ उह सांझे करना चाहूँगा। पाउंड की गल करिए एक पाउंड के मुकाबले तो 91.54 रुपये जोड़े आ भारतीय रुपए जोड़े आ वो मिलने। कनेडा डॉलर की गल करिए एक डॉलर के मुकाबले भारत की करंसी 50.51 रुपये। अमेरिकन डॉलर की गल करिए एक डॉलर के मुकाबले 65.01 रुपया जोड़ा आ वो भारतीय रुपए जोड़े आ मिलने। यूरो जोड़ा आ एक यूरो दे भारत की करंसी के मुताबिक 80.14 रुपये जोड़े आ वह मिलने। इस तो बाद जे वैदर की गल करिए कनेडा दे शहर टोरंटो की गल करिए उत्थे 4 डिग्री सैलसीयस जिहड़ा आ उह तापमान है। तो यूके दे लंडन की गल करिए 11 डिग्री सैलसीयस। उस तो बाद जेकर मैं पंजाब के कुछ शहरों की गल करा तो चंडीगढ़ वध तो वध 34 डिग्री, घट तो घट 22 डिग्री, अमृतसर वध तो वध 33 डिग्री, घट तो घट 20 डिग्री, बठिंडा वध तो वध 33 डिग्री, घट तो घट 19 डिग्री, जलंधर वध तो वध 33 डिग्री, घट तो घट 21 डिग्री, पटियाला वध तो वध 34 डिग्री, घट तो घट 20 डिग्री, ते लुधियाणा का तापमान वध तो वध 34 डिग्री ते घट तो घट 20 डिग्री सैलसीयस जिहड़ा आ उह रिकॉर्ड किया गया आ। सो इन्हां तों बाद दे विच असी गल जिहड़ी आ खबरां दी करांगे, पर जिस तरह मैं तुहानूं करंसी रेट दस्से आ उह तुसीं कोई भी ट्रांजैक्शन करन तों पहलां उहनां नूं चैक कर सकते जे, क्योंकि रेट जिहड़े आ उह बदलदे रहिंदे ने। तो इस करके तुसी पहला इस चीज़ नू चैक करके फिर ही कोई ट्रांजैक्शन जिहड़ी आ वो करो। सो खबरां दी गल करिए भारत बंद का सद्दा जिहड़ा आ वह दिता गया सी SC ST जिहड़े विंग आ उहदे वल्लों, ते कल मुकम्मल तौर दे उत्ते भारत जिहड़ा बंद रहा। बहुत सारियां घटनावां जिहड़ियां सामने आईयां, 8 लोगों की मौत भी हुई, बहुत जगह दे उत्ते अग भी लगाई गई, भन तोड़ भी हुई। तो उस तो बाद गल करिए इराक तो जोड़े 38 भारतीय आ उन्होंने मृतक शरीर जोड़े आ अमृतसर पहुँचे कल एयरपोर्ट के उत्ते। VK सिंह विदेश राज मंत्री जोड़े आ शरीर लैके आए, परिवारक मैंबर सवेर तो ही उड़ीक कर रहे सन। तो बहुत सारिया पोलीटिकल पार्टियां जड़िया आ वह भी पहुंचिया, तकरीबन तकरीबन सारिया ही पार्टियां के नुमाइंदे जोड़े आ उ पहुंचे। तो उस दे नाल नाल ये परिवार जिहड़े आ जिस तरह पहला भी मंग कर रहे हैं कि उन्हां दी आर्थिक हालत जिहड़ी आ उन्नी अच्छी नहीं है, तां ही नौजवान बाहर गए। तो कल कैबिनेट मंत्री स्थानक सरकारां बारे नवजोत सिंह सिद्धू वल्लों हरेक परिवार नूं 5 लाख रुपया ते एक सरकारी नौकरी देण दी गल जिहड़ी आ उह CM दे बिहाफ दे उत्ते कीती गई आ। तो ये वादा जिहड़ा कदों पूरा हुंदा आ ये अजे नज़र बनी रहेगी, ते उन्हां चिर तक हरेक परिवार नूं हर महीने 20,000 रुपया जिहड़ा मिलदा वा पहलां तों उह जारी रहेगा। उस तो इलावा गल करिए अरविंद केजरीवाल की आम आदमी पार्टी के जोड़े संयोजक ने ते नाल ही दिल्ली के मुख्यमंत्री ने उन्होंने अरुण जेतली दे कोलों भी माफ़ी मंग ली एक मानहानि मामले दे विच। ते संजय सिंह कल जोड़े अमृतसर पहुँचे सन उन्होंने वालों मजीठिया के खिलाफ
ਅਜੇ ਵੀ ਉਹ ਉਹਨਾਂ ਦੀਆਂ ਗੱਲਾਂ ਜਿਹੜੀਆਂ ਉਹੀ ਨੇ, ਚਾਹੇ ਕਿ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗ ਲਈ, ਅਜੇ ਵੀ ਉਹ ਕਹਿ ਰਹੇ ਨੇ ਕਿ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਹੈ ਉਹ ਡਰੱਗ ਤਸਕਰੀ ਕਰਦਾ ਹੈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ ਤਾਂ ਇਹ ਖਬਰ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਈ ਸੀ ਕਿ 523 ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਉਹਨਾਂ ਦੀ ਨੌਕਰੀ ਤੋਂ ਹਟਾ ਦਿੱਤਾ ਗਿਆ ਆ। ਸੋ ਇਸੇ ਤਰ੍ਹਾਂ ਦਾ ਹੀ ਮਾਮਲਾ ਜਿਹੜਾ ਇਹ ਕਾਫੀ ਇਹ ਗੁਰਮਾ ਰਿਹਾ ਵਾ। ਪਹਿਲੇ ਜਿਹੜੇ ਪ੍ਰਧਾਨ ਸਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਉਹ ਕਹਿ ਰਹੇ ਨੇ ਕਿ ਇਹ ਜੋ ਨਿਯੁਕਤੀਆਂ ਹੋਈਆਂ ਸੀ ਉਹ ਸਹੀ ਹੋਈਆਂ ਸੀਗੀਆਂ ਅਤੇ ਇਹਨਾਂ ਨੂੰ ਜਾਣਬੁੱਝ ਕੇ ਹਟਾਇਆ ਗਿਆ। ਉੱਥੇ ਹੀ ਮਾਤਾ ਗੁਜਰੀ ਕਾਲਜ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਆ, ਉੱਥੇ ਵੀ ਕੁਝ ਨਿਯੁਕਤੀਆਂ ਜਿਹੜੀਆਂ ਹੋਈਆਂ ਆ ਉਹਨਾਂ ਦੇ ਉੱਤੇ ਵੀ ਜਿਹੜਾ ਵਾ ਉਹ ਇਹ ਗੱਲ ਗਰਮਾਈ ਹੋਈ ਆ ਕਿ ਉਹ ਨਿਯੁਕਤੀਆਂ ਜਿਹੜੀਆਂ ਆ ਉਹ ਨਹੀਂ ਸੀ ਕਿਹੜੇ ਤਰੀਕੇ ਨਾਲ ਹੋਣੀਆਂ ਚਾਹੀਦੀਆਂ ਸੀਗੀਆਂ, ਉਹ ਗੱਲ ਜਿਹੜੀ ਆ ਜੇ ਉਸਦੀ ਪੁਣ ਛਾਣ ਜਿਹੜੀ ਆ ਹੋ ਰਹੀ ਆ। ਸੋ ਸੱਭਿਆਚਾਰ ਕਮੇਟੀ ਜਿਹੜੀ ਆ ਇੱਕ ਉਹ ਬਣਾਈ ਗਈ ਆ ਪੰਜਾਬ ਸਰਕਾਰ ਦੇ ਵੱਲੋਂ, ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਹ ਰੰਗ ਲਿਆਉਂਦੀ ਆ, ਕਿਸ ਤਰ੍ਹਾਂ ਦੇ ਨਾਲ ਜਿਹੜੀ ਗਾਇਕ ਆ ਉਹਨਾਂ ਦੇ ਉੱਤੇ ਕੀ ਕੁਝ ਹੁੰਦਾ। ਬਹੁਤ ਕੁਝ ਇਸ ਤਰ੍ਹਾਂ ਦਾ ਆ ਰਿਹਾ ਕਿ ਲੱਚਰ ਗਾਇਕੀ ਨੂੰ ਠੱਲ ਪਾਉਣ ਵਾਸਤੇ ਸਾਰਾ ਕੁਝ ਜਿਹੜਾ ਆ ਕੀਤਾ ਜਾ ਰਿਹਾ। ਉੱਥੇ ਹੀ ਮਨਪ੍ਰੀਤ ਬਾਦਲ ਦੇ ਵੱਲੋਂ ਪਿਛਲੇ ਦਿਨੀ ਨਿੱਜੀ ਹਮਲੇ ਜਿਹੜੇ ਕੀਤੇ ਗਏ ਆ ਸੁਖਬੀਰ ਬਾਦਲ ਹੋਰਾਂ ਤੇ ਬਿਕਰਮਜੀਤ ਮਜੀਠੀਆ ਦੇ ਉੱਤੇ, ਉਹਦੇ ਸੰਬੰਧ ਦੇ ਵਿੱਚ ਗੱਲ ਸਾਹਮਣੇ ਆਈ ਹੈ ਕਿ ਇੱਕ ਸੁਨੇਹਾ ਲਗਾਇਆ ਗਿਆ ਆ ਮਨਪ੍ਰੀਤ ਬਾਦਲ ਨੂੰ ਕਿ ਉਹ ਇਸ ਤਰ੍ਹਾਂ ਦੀ ਨਿੱਜੀ ਬਿਆਨਬਾਜ਼ੀ ਜਿਹੜੀ ਉਹ ਨਾ ਕਰੇ, ਕਿਉਂਕਿ ਪਰਿਵਾਰ ਜਿਹੜਾ ਉਹਨਾਂ ਦਾ ਏਕ ਹੈ ਅਤੇ ਪਰਿਵਾਰ ਜਿਹੜਾ ਆ ਉਸ ਦੇ ਵਿੱਚ ਕਈ ਤਰ੍ਹਾਂ ਦੇ ਭੇਦ ਜਿਹੜੇ ਹੁੰਦੇ ਆ ਜਿਹੜੇ ਆਮ ਜਨਤਾ ਨੂੰ ਆਮ ਲੋਕਾਂ ਨੂੰ ਨਹੀਂ ਪਤਾ ਹੁੰਦੇ। ਸੋ ਉੱਥੇ ਗੱਲ ਕਰੀਏ ਅੰਨਾ ਹਜ਼ਾਰੇ ਦੀ, ਤਾਂ ਅੰਨਾ ਹਜ਼ਾਰੇ ਨੇ ਇੱਕ ਭੁੱਖ ਹੜਤਾਲ ਜਿਹੜੀ ਆ ਸ਼ੁਰੂ ਕੀਤੀ ਸੀ ਕਿਸਾਨਾਂ ਨੂੰ ਲੈ ਕੇ। ਸਰਕਾਰ ਨੇ ਵਾਅਦੇ ਨਹੀਂ ਸੀ ਪੂਰੇ ਕੀਤੇ, ਉਹ ਭੁੱਖ ਹੜਤਾਲ ਜਿਹੜੀ ਆ ਅੰਨਾ ਹਜ਼ਾਰੇ ਵੱਲੋਂ ਪਿਛਲੇ ਦਿਨੀ ਖਤਮ ਕਰ ਦਿੱਤੀ ਗਈ, ਪਰ ਉਸ ਭੁੱਖ ਹੜਤਾਲ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਆ ਕਿ ਭੁੱਖ ਹੜਤਾਲ ਖਤਮ ਕੀਤੀ, ਸਰਕਾਰ ਨੇ ਭਰੋਸਾ ਦਵਾ ਦਿੱਤਾ, ਇਹ ਕਹਿ ਦਿੱਤਾ ਗਿਆ ਕਿ ਹੁਣ ਕੁਝ ਮਹੀਨਿਆਂ ਦੇ ਬਾਅਦ ਉਡੀਕ ਕਰਕੇ ਫਿਰ ਭੁੱਖ ਹੜਤਾਲ ਰੱਖੀ ਜਾਏਗੀ। ਸੋ ਇਹ ਗੱਲ ਜਿਹੜੀ ਇਸ ਦੀ ਜ਼ਿਆਦਾ ਜਾਣਕਾਰੀ ਜਿਹੜੀ ਅੱਗੇ ਚੱਲ ਕੇ ਲਵਾਂਗੇ। ਉੱਥੇ ਚੀਫ ਖਾਲਸਾ ਦੀਵਾਨ ਦੀ ਇਲੈਕਸ਼ਨ ਜਿਹੜੀ ਉਸ ਦਾ ਮਾਮਲਾ ਵੀ ਗਰਮਾ ਗਿਆ। ਅਕਾਲ ਤਖ਼ਤ ਸਾਹਿਬ ਦੇ ਉੱਤੇ ਗੱਲ ਪਹੁੰਚ ਗਈ ਆ ਕਿ ਇਸ ਇਲੈਕਸ਼ਨ ਦੇ ਵਿੱਚ ਕੁਝ ਨਾ ਕੁਝ ਜਿਹੜੀ ਆ ਉਹ ਹੇਰ ਫੇਰ ਜ਼ਰੂਰ ਹੋਇਆ ਆ, ਅਤੇ ਇਸ ਦੀ ਵਧੇਰੇ ਜਾਣਕਾਰੀ ਜਿਹੜੀ ਅਸੀਂ ਲਵਾਂਗੇ ਸਾਡੇ ਨਾਲ ਬ੍ਰੇਕਫਾਸਟ ਸ਼ੋਅ ਦੇ ਵਿੱਚ। ਇਹਨਾਂ ਖਬਰਾਂ ਜਿਹੜੀਆਂ ਤਮਾਮ ਖਬਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹਨਾਂ 'ਤੇ ਸਾਨੂੰ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਸਰਦਾਰ ਜਸਵੀਰ ਸਿੰਘ ਜੀ ਪੱਟੀ। ਸੋ ਉਹਨਾਂ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ। ਪੱਟੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਟੀ ਸਾਹਿਬ, ਅੱਜ ਦਾ ਬ੍ਰੇਕਫਾਸਟ ਸ਼ੋਅ ਅਸੀਂ ਅੰਮ੍ਰਿਤਸਰ ਦੀ ਧਰਤੀ ਤੋਂ ਕਰ ਰਹੇ ਹਾਂ, ਪੰਜਾਬ ਦੀ ਧਰਤੀ ਤੋਂ ਕਰ ਰਹੇ ਹਾਂ, ਤੁਹਾਡਾ ਬ੍ਰੇਕਫਾਸਟ ਸ਼ੋਅ ਦੇ ਵਿੱਚ ਸਵਾਗਤ ਆ। ਸੋ ਗੱਲ ਜਿਸ ਤਰ੍ਹਾਂ ਮੈਂ ਖਬਰਾਂ ਦਾ ਜ਼ਿਕਰ ਕਰ ਰਿਹਾ ਸੀਗਾ, ਭਾਰਤ ਬੰਦ ਦਾ ਇੱਕ ਸੁਨੇਹਾ ਜਿਹੜਾ ਦਿੱਤਾ ਗਿਆ, ਬਹੁਤੇ ਲੋਕਾਂ ਨੂੰ ਇਹ ਚੀਜ਼ ਦਾ ਵੀ ਨਹੀਂ ਸੀ ਇਲਮ ਕਿ ਕੱਲ੍ਹ ਕੀ ਆ, ਕੀ ਕੁਝ ਹੋ ਰਿਹਾ। ਸ਼ਾਇਦ ਜਿਹੜੇ ਪ੍ਰਦਰਸ਼ਨ ਕਰ ਰਹੇ ਸਾਹਿਬ, ਬਹੁਤਿਆਂ ਨੂੰ ਉਹਨਾਂ ਨੂੰ ਵੀ ਬਹੁਤਿਆਂ ਨੂੰ ਨਹੀਂ ਸੀ ਪਤਾ ਹੋਊਗਾ ਕਿ ਕੀ ਹੋਇਆ ਕੀ ਆ ਅਸਲ ਦੇ ਵਿੱਚ, ਅਤੇ ਉਸ ਦੇ ਵਿੱਚ ਕੁਝ ਜਾਨਾਂ ਜਿਹੜੀਆਂ ਉਹ ਅਜਾਈਂ ਚਲੀਆਂ ਗਈਆਂ। ਕਿਸ ਤਰ੍ਹਾਂ ਦਾ ਇਹ ਪ੍ਰਦਰਸ਼ਨ ਸੀਗਾ, ਕੀ ਮੰਗ ਸੀਗੀ, ਅਤੇ ਇਹ ਕੀ ਕੁਝ ਹੋ ਗਿਆ ਕੱਲ੍ਹ? ਮੁੱਖ ਤੌਰ 'ਤੇ ਜੇ ਵੇਖਿਆ ਜਾਵੇ ਜੀ, 1999 ਦੇ ਵਿੱਚ ਇੱਕ ਅੱਤਿਆਚਾਰ ਰੋਕੂ ਐਕਟ ਬਣਿਆ ਸੀ ਜੀ। ਉਹਦੇ ਵਿੱਚ ST ST ਜਿਹੜੇ ਉਮੀਦਵਾਰ ਲੋਕ ਸੀ ਉਹਨਾਂ ਨੂੰ ਇੱਕ ਸਹੂਲਤ ਦਿੱਤੀ ਸੀ ਗੌਰਮੈਂਟ ਨੇ, ਵੀ ਤੁਹਾਡੇ 'ਤੇ ਕੋਈ ਜਾਤੀ ਟਿੱਪਣੀ ਕਰਦਾ ਤਾਂ ਤੁਸੀਂ ਇਮੀਜੀਏਟਲੀ ਜਾ ਕੇ ਆਪਣਾ ST ST ਐਕਟ ਦੇ ਤਹਿਤ ਮੁਕੱਦਮਾ ਦਰਜ ਕਰਾ ਸਕਦੇ ਹੋ ਜੀ। ਮੁਕੱਦਮਾ ਦਰਜ ਕਰਨ ਤੋਂ ਬਾਅਦ ਦੋਸ਼ੀ ਦੇ ਖਿਲਾਫ਼ ਤੁਰੰਤ ਕਾਰਵਾਈ ਹੁੰਦੀ ਸੀ, ਉਹਦੀ ਗ੍ਰਿਫਤਾਰੀ ਹੁੰਦੀ ਸੀ, ਅਤੇ ਕਈ ਕਈ ਮਹੀਨੇ ਬੇਲ ਨਹੀਂ ਸੀ ਹੁੰਦੀ ਜੀ। ਲੇਕਿਨ ਅਸੀਂ ਬੜੇ ਪਵਿੱਤਰ ਹਾਂ ਇੰਡੀਆ ਲੋਕ, ਵੀ ਅਸੀਂ ਜਿਹੜੀ ਦੁਰਵਰਤੋਂ ਬੜੀ ਕਰਦੇ ਜੀ ਜੀ ਬਿਲਕੁਲ, ਜੇ ਸਾਨੂੰ ਕੋਈ ਸਹੂਲਤ ਮਿਲ ਜਾਵੇ ਨਾ ਅਸੀਂ ਦੁਰਵਰਤੋਂ ਬੜੀ ਕਰਦੇ ਹਾਂ, ਦੁਰਵਰਤੋਂ ਤੋਂ ਪਹਿਲਾਂ ਜੀ, ਭਾਵੇਂ ਤੁਸੀਂ 498 ਦਾ ਲੈ ਲਓ, ਜਿਹੜਾ ਡੋਮੈਸਟਿਕ ਵਾਇਲੈਂਸ ਲੈ ਲਓ, ਭਾਵੇਂ ਇਹ ਲੈ ਲਓ, ਅਤੇ ਇਹ ਅਸੀਂ ਜਿਹੜੀ ਦੁਰਵਰਤੋਂ ਹੁੰਦੀ ਉਹਦੇ ਕਰਕੇ ਫਿਰ ਜਿਹੜੀ ਹੈ ਕਈ ਵਾਰੀ ਸਰਕਾਰਾਂ ਨੂੰ ਜਾਂ ਕੋਰਟਾਂ ਨੂੰ ਜਿਹੜਾ ਸੀ ਉਹ ਲੋਕਾਂ ਨੂੰ ਇਨਸਾਫ਼ ਦੇਣ ਵਾਸਤੇ ਅੱਗੇ ਆਉਣਾ ਪੈਂਦਾ ਵਾ ਜੀ ਜੀ ਜੀ। ਉਹਦੇ ਵਿੱਚ 20 ਮਾਰਚ ਨੂੰ ਕੀਤਾ, ਸੁਪਰੀਮ ਕੋਰਟ ਨੇ ਇੱਕ ਅਨਾਲਿਸਿਸ ਕਰਾਇਆ ਸੀ ਜਿਹਦੇ ਵਿੱਚ ਆਇਆ ਸੀ ਵੀ ਇਹਦੇ ਵਿੱਚ ਜਿਹੜੀ ਬਹੁਤ ਸਾਰੇ ਕੇਸ ਜਿਹੜੇ ਆ ਉਹ ਜਾਤੀ ਰੰਜਿਸ਼ ਕਰਕੇ ਜੀ, ਅਤੇ ਜਾਂ ਕੋਈ ਬਦਲਾ ਲੂ ਭਾਵਨਾ ਨਾ, ਜਾਂ ਕੋਈ ਬਲੈਕਮੇਲਿੰਗ ਕਰਕੇ ਜਿਹੜੇ ਸੀ ਦਰਜ ਕਰਾਏ ਜਾਂਦੇ ਆ ਜੀ, ਅਤੇ ਬਹੁਤ ਸਾਰੇ ਕੇਸਾਂ ਜਿਹੜੇ ਉਹਨਾਂ ਰਾਜੀਨਾਮਾ ਵੇਖੇ ਹੋਏ ਕੰਪਰੋਮਾਈਜ਼ ਹੋਏ ਆ ਉਹ ਕਿਵੇਂ ਹੋਏ ਆ, ਉਹਨਾਂ ਦੀ ਜੋ ਤਫਤੀਸ਼ ਕੀਤੀ ਗਈ, ਕਿਉਂਕਿ ਸਰਕਾਰ ਕੋਲ ਬੜੇ ਮਹਿਕਮੇ ਹੁੰਦੇ ਆ, ਸਰਕਾਰ ਕੋਲ ਬੜੇ ਸਾਧਨ ਹੁੰਦੇ ਪਤਾ ਕਰਨ ਵਾਸਤੇ, ਉਹਦੇ ਵਿੱਚ ਇਹ ਆ ਵੀ ਇਹਦੀ ਦੁਰਵਰਤੋਂ ਬਹੁਤ ਹੁੰਦੀ ਹੈ ਜੀ। ਉਹਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਜਜਮੈਂਟ ਦਿੱਤੀ ਵੀ ਇਸ ਕੇਸ ਦੇ ਵਿੱਚ ਇਹ ਕੀਤਾ ਜਾਵੇ ਵੀ ਜਦੋਂ ਵੀ ਕੋਈ ਇਹੋ ਜਿਹੀ ਦਰਖਾਸਤ ਆਉਂਦੀ ਆ ਉਹਦੇ 'ਤੇ SP ਲੈਵਲ ਦੀ ਇਨਕੁਆਇਰੀ ਕੀਤੀ ਜਾਵੇ, ਮੁਕੱਦਮਾ ਦਰਜ ਹੋਏਗਾ ਇਹਦੀ ਗੱਲ ਨਹੀਂ ਹੋਏਗਾ ਜੀ, ਉਹ SP ਲੈਵਲ ਦੀ ਇਨਕੁਆਇਰੀ ਕੀ ਸਾਬਤ ਕਰਦੀ ਵੀ ਇਹ ਬਦਲਾ ਲਓ ਭਾਵਨਾ ਕੀਤੀ ਰਹੀ ਹੈ ਕਿ ਅਸਲੀਅਤ ਆ ਜਾਂ ਕੀ ਆ, ਉਹਦੀ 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 ਰਿਪੋਰਟ ਦੇ ਬਿਹਾਫ 'ਤੇ ਪਰਚਾ ਦਰਜ ਹੋਏਗਾ ਜੀ ਜੀ।
ਨਾਲ ਹੀ ਉਹਨਾਂ ਕਰ ਦਿੱਤਾ ਜਿਵੇਂ 498 'ਚ ਕੋਰਟ ਨੇ ਕਰ ਦਿੱਤਾ, ਹੁਣ ਤੜੀ ਬੇਲ ਤੜੀ ਥਾਣੇ 'ਚ ਹੋ ਜਾਂਦੀ ਹੈ। ਜੀ ਉਸੇ ਤਰ੍ਹਾਂ ਇਹ ਕਿਹਾ ਵੀ ਉਹਦੀ ਗ੍ਰਿਫਤ ਤੋਂ ਪਹਿਲਾਂ ਉਹਦੀ ਬੇਲ ਉੱਥੇ ਲਈ ਜਾ ਸਕਦੀ ਹੈ। ਜੀ ਜੀ ਜਿਹਦੇ ਖਿਲਾਫ ਜਿਹੜਾ ਦਲਿਤ ਭਾਈਚਾਰਾ ਸੀ ਉਹਨਾਂ ਨੇ ਬੜੇ ਵੱਡੇ ਪੱਧਰ 'ਤੇ ਜਿਹੜਾ ਸੀ, ਕੱਲ੍ਹ ਸਾਰੇ ਹਿੰਦੁਸਤਾਨ ਦੇ ਵਿੱਚ ਸਰ ਨੌਰਥ ਇੰਡੀਆ ਜ਼ਿਆਦਾ ਸੀਗਾ, ਜੀ ਸਾਊਥ ਇੰਡੀਆ 'ਚ ਕੋਈ ਇਹਦਾ ਪ੍ਰਭਾਵ ਨਹੀਂ ਹੈਗਾ। ਜੀ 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 ਸਾਊਥ ਦੇ ਬਹੁਤ ਸੇ ਸਟੇਟਾਂ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ, ਜੀ ਜੀ ਲੇਕਿਨ ਨੌਰਥ ਇੰਡੀਆ 'ਚ ਕਾਫੀ, ਕਿਉਂ ਦਲਿਤਾਂ ਦੀ ਗਿਣਤੀ ਹੈ ਜਿਹੜੀ ਹੈ ਯੂਪੀ 'ਚ ਹੈ ਜਾਂ ਸਾਡੇ ਦੁਆਬੇ ਦੇ ਵਿੱਚ, ਪੰਜਾਬ ਦੇ ਦੁਆਬੇ 'ਚ 30% ਗਿਣਤੀ ਉਹਨਾਂ ਦੀ ਹੈਗੀ ਹੈ, ਜੀ ਇੱਥੇ ਜ਼ਿਆਦਾ ਰਿਹਾ। ਲੇਕਿਨ ਜਿਹੜੀ ਉਹ ਉਹਨਾਂ ਦੀ ਪੰਨਤੋੜ ਕਰਨ ਦੀ ਗੱਲ, ਉਹ ਬਣਦੀ ਨਹੀਂ ਸੀ, ਉਹ ਕਿਤੇ ਵੀ ਨਹੀਂ ਸੀ ਬਣਦੀ ਸੀ, ਕਿ ਉਹ ਸਿਕਿਉਰਿਟੀ ਦਾ ਨਾਲ ਸੀਗੀ। ਤੁਸੀਂ ਆਪਣਾ ਪ੍ਰੋਟੈਸਟ ਕਰਨਾ ਜੀ ਸਦ ਕੇ ਕਰੋ, ਭੰਨਤੋੜ ਕਰਨੀ ਜਾਂ ਲੋਕਾਂ 'ਤੇ ਹਮਲੇ ਕਰਨੇ, ਆਮ ਲੋਕਾਂ ਨੂੰ ਪਰੇਸ਼ਾਨ ਕਰਨਾ, ਉਹ ਕੋਈ ਸਿਆਣਪ ਵਾਲੀ ਗੱਲ ਨਹੀਂ ਗੀ। ਉਹਦੇ ਕਰਕੇ ਕਈ ਜਗ੍ਹਾ 'ਤੇ ਉਹਨਾਂ ਨੇ ਅੱਗਾਂ ਵੀ ਲਈਆਂ, ਅਤੇ ਫਿਰ ਤੁਹਾਨੂੰ ਪ੍ਰਸ਼ਾਸਨ ਦਾ ਕੰਮ ਰੋਕਣਾ ਉਹਨਾਂ ਨੂੰ, ਜੇ ਰੋਕਿਆ ਉਹਦੇ ਵਿੱਚ ਫਿਰ ਰੋਕਣ ਦੇ ਵਿੱਚ ਜਿਹੜਾ ਅਸੀਂ ਦੋਵਾਂ ਧਿਰਾਂ ਦਾ ਟਕਰਾਅ ਹੋਇਆ, ਅਤੇ ਟਕਰਾਅ ਦੇ ਵਿੱਚ ਫਿਰ ਨੈਚੁਰਲੀ ਹੈ, ਜਾਨਾਂ ਤਾਂ ਜਾਣੀ ਜਾਣੀਆਂ ਜੀ। ਲੇਕਿਨ ਇਹਨਾਂ ਦੀ ਜਿਹੜੀ ਮੰਗ ਸੀ, ਅਸੀਂ ਤਾਂ ਕਹਾਂਗੇ ਜਾਇਜ਼ ਆ, ਲੇਕਿਨ ਨਾਲ ਇਹ ਵੀ ਕਹਾਂਗੇ ਵੀ ਉਹਦੀ ਦੁਰਵਰਤੋਂ ਰੋਕਣ ਦਾ ਕੀ ਵਿਰੋਧ ਕੀਤਾ ਜਾ ਸਕਦਾ, ਉਹਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਦੁਰਵਰਤੋਂ ਦੇ ਵਿੱਚ ਬੜਾ ਸਮਾਜ ਦੇ ਵਿੱਚ ਅਸਾਵਾਂਪਨ ਪੈਦਾ ਹੁੰਦਾ ਵਾ। ਅੱਜ ਦੀ ਡੇਟ 'ਚ ਵੇਖੋ ਨਾ, ਕੋਈ ਬਹੁਤੀਆਂ ਜਿਹੜੀਆਂ ਪਾਰਟੀ ਜੀਆਂ, ਬੀਜੇਪੀ ਤਾਂ ਹੈਗੀ ਹੈਗੀ, ਤੁਸੀਂ ਕਾਂਗਰਸ ਲੈ ਲਓ, ਸਮਾਜਵਾਦੀ ਪਾਰਟੀ ਲੈ ਲਓ, ਕਿਸੇ ਪਾਰਟੀ ਨੇ ਬਹੁਤਾ ਇਸਨੂੰ ਫੂਕ ਹਵਾ ਨਹੀਂ ਦਿੱਤੀ। ਜੇ ਹਵਾ ਸਿਆਸੀ ਤੋਂ ਹਵਾ ਦਿੱਤੀ ਜਾਂਦੀ ਤਾਂ ਫਿਰ ਸ਼ਾਇਦ ਸਿੱਟਾ ਹੋਰ ਨਿਕਲਦਾ। ਲੇਕਿਨ ਸੈਂਟਰ ਸਰਕਾਰ ਨੇ ਕੱਲ੍ਹ ਦੀ ਇੱਕ ਪਟੀਸ਼ਨ ਪਾ ਦਿੱਤੀ ਹੈ ਅਤੇ ਰਿਵਿਊ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ, ਲੇਕਿਨ ਸੁਪਰੀਮ ਕੋਰਟ ਦੇ ਨਾਲ ਹੀ ਇਮੀਡੀਏਟਲੀ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਵਾ। ਇਹਦਾ ਮਤਲਬ ਸੁਪਰੀਮ ਕੋਰਟ ਹਾਲ ਦੀ ਇਹਦੇ ਵਿੱਚ ਕੋਈ ਬਦਲਾਅ ਕਰਨ ਲਈ ਤਿਆਰ ਨਹੀਂ। ਆਉਣ ਵਾਲੇ ਸਮੇਂ 'ਚ ਇਹਦੇ ਕੀ ਸਿੱਟੇ ਨਿਕਲਦੇ ਆ, ਇਹ ਤਾਂ ਹੁਣ ਭਵਿੱਖ ਦੀ ਬੁੱਕਲ ਛੁਪਿਆ ਵਾ ਜੀ। ਲੇਕਿਨ ਇਸ ਵੇਲੇ ਸੁਪਰੀਮ ਕੋਰਟ ਕੋਈ ਇੱਥੇ ਕੋਈ ਬਦਲਾਅ ਨਹੀਂ ਕਰ। ਪੱਟੀ ਸਾਹਿਬ, ਇਰਾਕ ਤੋਂ 39 ਭਾਰਤੀਆਂ ਦਾ ਜਿਹੜੇ ਡੈਡ ਬੋਡੀ ਸੀਗੀ ਆਉਣੀਆਂ ਸੀਗੀਆਂ ਇੱਥੇ, ਪਰ ਉਹਨਾਂ 'ਚੋਂ 38 ਜਿਹੜੀਆਂ ਉਹ ਪਹੁੰਚ ਸਕੀਆਂ। ਇੱਕ ਤਾਂ DNA ਜਿਹੜਾ 70% ਮੈਚ ਕੀਤਾ ਆ, ਉਹ ਬੋਡੀ ਜਿਹੜੀ ਉੱਥੋਂ ਨਹੀਂ ਲਿਆਂਦੀ ਗਈ, ਅਤੇ ਕੱਲ੍ਹ ਉਹ ਮ੍ਰਿਤਕ ਦੇਹਾਂ ਕਹਿ ਲਿਆ ਜਾਵੇ ਜਾਂ ਉਹਨਾਂ ਦੀਆਂ ਅਸਥੀਆਂ ਕਹਿ ਲਿਆ ਜਾਵੇ, ਜਦੋਂ ਇੱਥੇ ਏਅਰਪੋਰਟ ਦੇ ਉੱਤੇ ਪਹੁੰਚੀਆਂ ਤਾਂ ਪਰਿਵਾਰਾਂ ਦੇ ਵਿੱਚ ਇੱਕ ਗਮ ਦਾ ਆਲਮ ਸੀਗਾ। ਅਤੇ ਕਿਸ ਤਰ੍ਹਾਂ ਇਸ ਚੀਜ਼ ਨੂੰ ਤੁਸੀਂ ਦੇਖਦੇ, ਜੇ ਪੋਲੀਟੀਕਲ ਪਾਰਟੀਆਂ ਸਿਆਸੀ ਫਾਇਦੇ ਵਾਸਤੇ, ਸਿਆਸੀ ਮੁਫਾਦਾਂ ਵਾਸਤੇ ਸਾਰੀਆਂ ਪਹੁੰਚੀਆਂ ਹੋਈਆਂ ਸੀ, ਸ਼ਾਇਦ ਦੇਣ ਇਹਨਾਂ ਦੀ ਆ ਕਿ ਇੱਥੇ ਨੌਕਰੀਆਂ ਨਹੀਂ ਪੈਦਾ ਕਰ ਸਕੇ, ਇੱਥੇ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕੇ ਕਿ ਇਹ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਬਾਹਰ ਵਿਦੇਸ਼ਾਂ ਦੇ ਵਿੱਚ ਜਾਣਾ ਪਿਆ ਅਤੇ ਜਾ ਕੇ ਜਾਣ ਤੋਂ ਵੀ ਹੱਥ ਧੋਣੇ ਪਏ। ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ, ਜੇ ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲਦਾ ਤਾਂ ਉਹ ਵਿਦੇਸ਼ ਨਾ ਭੱਜਦੇ, ਦੂਜਿਆਂ ਦੇਸ਼ਾਂ ਜਾ ਕੇ ਲੇਬਰ ਨਾ ਕਰਦੇ, ਦੂਜਿਆਂ ਕੇ ਜਾ ਕੇ ਧੱਕੇ ਨਾ ਖਾਂਦੇ, ਦੂਜਿਆਂ ਜਾ ਕੇ ਜਾ ਕੇ ਗੁਲਾਮੀ ਨਾ ਕਰਦੇ। ਅੱਜ ਐਤਕੀ ਜਾਂ ਤੁਸੀਂ ਪੰਜਾਬ ਦਾ ਬਜਟ ਲੈ ਲਓ, ਉਹਦੇ ਵਾਸਤੇ ਗਰੀਬਾਂ ਵਾਸਤੇ ਕੁਛ ਨਹੀਂ ਰੱਖਿਆ ਗਿਆ, ਉਹਦੇ ਵਾਸਤੇ ਲਘੂ ਉਦਯੋਗ ਵਾਸਤੇ ਕੁਛ ਨਹੀਂ ਰੱਖਿਆ ਗਿਆ, ਉਹਦੇ ਵਾਸਤੇ ਕਿਸਾਨਾਂ ਵਾਸਤੇ ਕੁਛ ਨਹੀਂ ਰੱਖਿਆ ਗਿਆ, ਸਿਰਫ ਅੰਕੜਿਆਂ ਦੀ ਹੇਰਫੇਰ ਕੀਤੀ ਗਈ ਹੈ। ਜਦੋਂ ਤੁਸੀਂ ਉਹਦੇ ਵਾਸਤੇ ਰੱਖੋ, ਜਿਹੜੇ ਜਿਹੜੀ ਚੀਜ਼ ਨੇ ਤੁਹਾਨੂੰ ਰੁਜ਼ਗਾਰ ਦੇਣਾ ਵਾ, ਲਘੂ ਉਦਯੋਗ ਸਮਾਜ ਇੰਡਸਟਰੀ ਜਿਹੜੀ ਆ ਉਹ ਰੁਜ਼ਗਾਰ ਦਿੰਦੀ ਹੈ, ਕਿਸਾਨੀ ਰੁਜ਼ਗਾਰ ਦਿੰਦੀ ਹੈ, ਜਦੋਂ ਉਹਦੇ ਵਾਸਤੇ ਉਹਦੀ ਡਿਵੈਲਪਮੈਂਟ ਵਾਸਤੇ ਤੁਸੀਂ ਰੱਖੋਗੇ ਨਹੀਂ ਕੁਛ, ਤਾਂ ਫਿਰ ਤੁਸੀਂ ਕਿਵੇਂ ਪ੍ਰਵਾਸ ਰੋਕ ਸਕਦੇ ਹੋ? ਇਹ ਅੱਜ ਨਹੀਂ, ਗਾਂ ਵੀ ਲੋਕ ਜਾਂਦੇ ਰਹਿਣਗੇ, ਇਸੇ ਤਰ੍ਹਾਂ ਮਰਦੇ ਰਹਿਣਗੇ, ਅਤੇ ਸਿਆਸੀ ਆਗੂ ਜਿਹੜੀ ਆਪਣੀ ਸਿਆਸੀ ਰੁਟੀਨ ਸਿੱਖਦੇ ਰਹਿਣਗੇ। ਜੇ ਇਹਨਾਂ ਲੋਕਾਂ ਨੂੰ ਅੱਜ ਤੁਸੀਂ 5 ਲੱਖ ਰੁਪਇਆ ਦੇ ਰਹੇ ਹੋ, ਨੌਕਰੀ ਦੇ ਰਹੇ ਹੋ, ਜੇ ਅੱਜ ਨੌਕਰੀ ਦਿੱਤੀ ਜਾਂਦੀ, ਪਹਿਲਾਂ ਕੋਈ ਨਹੀਂ ਦਿੱਤੀ ਜਾ ਸਕਦੀ। ਜੀ ਜੀ, 5 ਲੱਖ ਪਹਿਲਾਂ ਦਿੱਤਾ ਹੁੰਦਾ, ਉਹਨਾਂ ਨੂੰ ਕੋਈ ਸਹਾਇਕ ਧੰਦੇ ਉਹਨੂੰ ਅਪਣਾਉਣ ਲਈ ਮਜਬੂਰ ਕੀਤਾ ਜਾਂਦਾ ਵੀ ਤੁਸੀਂ ਸਹਾਇਕ ਧੰਦੇ ਅਪਣਾਓ। ਸਾਡੀ ਵੀ ਇੱਕ ਬਦਕਿਸਮਤੀ ਆ, ਅਸੀਂ ਵੀ ਸਹਾਇਕ ਧੰਦੇ ਅਪਣਾਉਣ ਤੋਂ ਬਹੁਤ ਭੱਜਦੇ ਹਾਂ, ਬਾਹਰ ਜਾ ਕੇ ਲੇਬਰ ਕਰਨ ਨੂੰ ਤਿਆਰ ਹਾਂ, ਇੱਥੇ ਲੇਬਰ ਨਹੀਂ ਕਰਦੇ। ਖੈਰ ਉਹਨਾਂ ਦੀ ਵੀ ਗੱਲ ਠੀਕ ਆ, ਜੋ ਸਾਨੂੰ ਉੱਥੇ ਉਜਰਤ ਮਿਲਦੀ ਆ ਉੱਥੇ ਨਹੀਂ ਮਿਲਦੀ ਸਾਡੇ ਬੰਦਿਆਂ ਨੂੰ, ਜੇ ਉਜਰਤ ਨਹੀਂ ਮਿਲ ਜਾਏ ਤਾਂ ਮੇਰੇ ਖਿਆਲ ਸ਼ਾਇਦ ਇਹ ਗੱਲ ਨਾ ਹੋਵੇ। 45 ਭਾਰਤੀਆਂ ਦੀ ਜਿਹੜੀ ਸਾਡੇ ਉਹ ਡੈਥ ਹੋਈ ਆ ਉੱਥੇ, ਉਹਨਾਂ ਦੀ ਜ਼ਿੰਮੇਵਾਰ ਸਾਡੀ ਇੰਡੀਅਨ ਸਰਕਾਰ ਆ, ਸਾਡੀਆਂ ਲੋਕਲ ਗੌਰਮੈਂਟ ਨੇ, ਸਟੇਟ ਗੌਰਮੈਂਟ ਨੇ ਸਾਰੀਆਂ, ਜੇ ਇਹ ਸਹੀ ਤਰੀਕੇ ਨਾਲ ਕਰਦੀਆਂ ਨੇ, ਸ਼ਾਇਦ ਘਟਨਾ ਨਾ ਵਾਪਰੀ, ਅਤੇ ਇਹਨਾਂ ਨੂੰ ਕੋਈ ਹੱਕ ਨਹੀਂ ਕਿ ਜਾ ਕੇ ਉਹਨਾਂ ਦੇ ਮਗਰਮੱਛ ਦੇ ਅੰਜੂ ਹੁੰਦੇ ਲਾਸ਼ਾਂ ਦੇ ਉੱਤੇ। ਇਹਨਾਂ ਨੂੰ ਇਹ ਹੈ ਵੀ ਉਹਨਾਂ ਦੇ ਗਾਹ ਪ੍ਰਬੰਧ ਕਰਨ ਵੀ ਗਾਹ ਘਟਨਾ ਨਾ ਵਾਪਰੀ, ਬਾਬਾ ਇਹੋ ਜਿਹੀ ਵਾਪਰੇ। ਪੱਟੀ ਸਾਹਿਬ, ਮਾਫੀਆ ਦਾ ਸਿਲਸਿਲਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬੜਾ ਚਰਚਾ ਦੇ ਵਿੱਚ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਵੀ, ਅਖਬਾਰਾਂ ਦੇ ਵਿੱਚ ਵੀ, ਇੱਕ ਮਾਫੀ ਫਿਰ ਸਾਹਮਣੇ ਆਈ ਹੈ, ਉਹ ਵੀ ਫਿਰ ਉਸੇ ਵਿਅਕਤੀ ਵੱਲੋਂ, ਅਰਵਿੰਦ ਕੇਜਰੀਵਾਲ ਦੇ ਵੱਲੋਂ ਮਾਨਹਾਨੀ ਦਾ ਇੱਕ ਮਾਮਲਾ ਅਰੁਣ ਜੇਤਲੀ ਦੇ ਖਿਲਾਫ ਪਾਇਆ ਸੀ, ਉਸ ਦੇ ਵਿੱਚ ਵੀ ਮਾਫੀ ਮੰਗ ਲਈ ਆ। ਕੀ ਇਹ ਦੌਰ ਕਿੰਨਾ ਕੁ ਚਿਰ ਤੱਕ ਚੱਲੂਗਾ ਮਾਫੀਆਂ ਦਾ? ਜੇ ਵੇਖੋ ਜੀ, ਮਾਫੀਆਂ ਦੇ ਦੌਰ ਜਿਹੜੀ ਉਹਦੀ ਉਹਦੀ ਕਾਨੂੰਨੀ ਕਮੇਟੀ ਆ ਜੀ, ਲਾਅ ਕਮੇਟੀ ਜਿਹੜੀ ਹੈਗੀ ਆ ਇਹਦੀ, ਆਪਣੇ ਦੀ ਕੇਜਰੀਵਾਲ ਦੀ, ਉਹਨੇ ਉਹਨਾਂ ਨੂੰ ਕਿਹਾ ਜੀ ਵੇਖੋ, ਜੇ ਤੁਹਾਨੂੰ ਕਿਸੇ ਇੱਕ ਸੇ ਕੇਸ ਵੀ ਸਜ਼ਾ ਹੋ ਗਈ ਤਾਂ ਤੁਸੀਂ 6 ਸਾਲ ਲਈ ਇਲੈਕਸ਼ਨ ਨਹੀਂ ਲੜ ਸਕਦੇ ਜੀ।
ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਵੀ ਜਿੰਨੀਆਂ ਵੀ ਕੇਸ ਹੈਗੇ ਉਹਨਾਂ ਸਾਰਿਆਂ ਨੂੰ ਖਤਮ ਕਰਨ ਵਾਸਤੇ ਜਿਹੜੀ ਸੀ ਮਾਫੀ ਦਾ ਸਿਲਸਿਲਾ ਸ਼ੁਰੂ ਕੀਤਾ ਜਾਵੇ। ਜੀ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਵੀ ਅਰਵਿੰਦ ਆਪਣੇ ਤੋਂ ਜੇਤਲੀ ਕੋਲ ਮਾਫੀ ਮੰਗਣ ਦੀ, ਜੀ ਲੇਕਿਨ ਜੇਤਲੀ ਨੇ ਕਹਿਤਾ ਸੀ ਪਹਿਲਾਂ ਜਾ ਕੇ ਗਡਕਰੀ ਨਾਲ ਅਤੇ ਮਜੀਠੀ ਦਾ ਫੈਸਲਾ ਕਰੋ, ਜੀ ਮੇਰੇ ਲਈ ਫਿਰ ਆਉਣਾ ਤੁਸੀਂ। ਜੀ ਇਹਨਾਂ ਨੇ ਪਹਿਲਾਂ ਮਜੀਠੀ ਕੋਲ ਮਾਫੀ ਮੰਗੀ, ਫਿਰ ਗਡਕਰੀ ਕੋਲ ਮੰਗੀ, ਅਤੇ ਹੁਣ ਜੇਤਲੀ ਨੇ ਮਾਫੀ ਦੇ ਦਿੱਤੀ ਆ। ਜੀ ਅਤੇ ਚੰਗੀ ਗੱਲ ਆ, ਇਹਨਾਂ ਲੜਾਈਆਂ ਵਿੱਚ ਨਹੀਂ ਪੈਣਾ ਚਾਹੀਦਾ। ਜਦੋਂ ਤੁਸੀਂ ਵਿਕਾਸ ਦੀ ਗੱਲ ਕਰਦੇ ਝਗੜਿਆਂ 'ਚ ਪੈ ਜਾਓ ਤਾਂ ਵਿਕਾਸ ਤਾਂ ਫਿਰ ਰੁਕਦਾ ਹੀ ਆ ਨਾ ਜੀ। ਜੀ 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 ਅਤੇ ਉਹ ਬਹੁਤ ਚੰਗੀ ਗੱਲ ਜੇ ਉਹਨਾਂ ਕੀਤਾ, ਅਤੇ ਇਹਨਾਂ ਨੂੰ ਫਰਾਕਤ ਲਈ ਵਰਤਣੀ ਚਾਹੀਦੀ, ਜਿਹੜੇ ਮਾਫੀ ਦੇਣ ਵਾਲੇ ਆ ਨਾ ਉਹਨਾਂ ਨੂੰ ਫਰਾਕਤ ਲਈ ਵਰਤਣੀ ਚਾਹੀਦੀ, ਉਹਨਾਂ ਪੜਚੋਲ ਕਰਨੀ ਚਾਹੀਦੀ ਆ, ਸਵੇ ਪੜਚੋਲੋ ਵੀ ਕਰਨ ਵੀ ਉਹਨਾਂ ਨੇ ਕੋਈ ਗਲਤੀ ਕੀਤੀ ਕਿ ਨਹੀਂ ਕੀਤੀ, ਜੇ ਕੀਤੀ ਤਾਂ ਆਇੰਦਾ ਉਹ 'ਚ ਸੁਧਾਰ ਕੀਤਾ ਜਾਵੇ। ਅੱਜ ਵੀ ਮਜੀਠੀ ਉੱਤੇ ਇਲਜ਼ਾਮ ਉਹੀ ਲੱਗ ਰਹੇ ਨੇ, ਸਾਰੇ ਇਲਜ਼ਾਮ ਲਾ ਰਹੇ ਨੇ ਵੀ ਉਹ ਤਸਕਰਾ ਸਰਗਣਾ ਸੀਗਾ। ਸੰਜੇ ਸਿੰਘ ਨੇ ਇਲਜ਼ਾਮ ਲਾਇਆ ਜੀ, ਸੰਜੇ ਸਿੰਘ ਨੇ ਇਸ ਕਰਕੇ ਕੱਲ੍ਹ ਇਲਜ਼ਾਮ ਲਾਇਆ ਵੀ ਇੱਕ ਰੌਲਾ ਪੈ ਗਿਆ ਵੀ ਤੁਹਾਡੇ ਤੇ ਲੀਡਰ ਮਾਫੀ ਮੰਗੀ ਜਾਂਦੇ ਆ, ਪੰਜਾਬ ਦੀ ਜਿਹੜੀ ਹੈਗੀ ਸੀ ਲੀਡਰਸ਼ਿਪ ਉਹਦੇ ਵਿੱਚ ਬੜਾ ਰੋਸ ਪੈਦਾ ਹੋਇਆ, ਉਹਨੇ ਰੋਸ ਨੂੰ ਖਤਮ ਕਰਨ ਵਾਸਤੇ ਸੰਜੇ ਸਿੰਘ ਨੇ ਕਿਹਾ ਵੀ ਮੈਂ ਅੱਜ ਵੀ ਉੱਥੇ ਖੜਾ ਜਿੱਥੇ ਪਹਿਲਾਂ ਖੜਾ ਸੀ, ਇਹ ਤਸਕਰ ਆ, ਮੈਂ ਕੇਸ ਲੜੂੰਗਾ ਜੀ। ਜੀ SGPC ਦੇ ਸੰਬੰਧ ਦੀ ਗੱਲ ਕਰੀਏ ਤਾਂ ਪੱਟੀ ਸਾਹਿਬ ਇੱਕ ਮਾਮਲਾ ਸਾਹਮਣੇ ਆਇਆ ਕਿ ਮੁਲਾਜ਼ਮ ਜਿਹੜੇ ਆ ਕੁਝ ਹਟਾ ਦਿੱਤੇ ਗਏ, 523 ਦੇ ਕਰੀਬ ਕੁਝ ਜਿਹੜੇ ਮਾਤਾ ਗੁਜਰੀ ਕਾਲਜ ਦੇ ਵਿੱਚ ਹੋਰ ਭਰਤੀਆਂ ਹੋਈਆਂ ਆ, ਉਹ ਕਿਸ ਤਰੀਕੇ ਨਾਲ ਹੋਈਆਂ ਆ ਉਹ ਵੀ ਗੱਲਬਾਤ ਅਜੇ ਚੱਲ ਰਹੀ ਹੈ, ਥੋੜ੍ਹੇ ਦਿਨਾਂ ਦੇ ਵਿੱਚ ਹੋਰ ਨਿਕਲ ਕੇ ਕੁਝ ਸਾਹਮਣੇ ਆਊਗਾ ਕੀ ਕੁਝ ਹੋ ਰਿਹਾ ਆ। ਇੱਕ ਪ੍ਰਧਾਨ ਜਦ ਲੱਗਦਾ ਆ ਉਹ ਕੁਝ ਨਿਯੁਕਤੀਆਂ ਕਰਦਾ ਆ, ਅਗਲਾ ਪ੍ਰਧਾਨ ਆਉਂਦਾ ਆ ਉਹ ਹਟਾ ਦਿੰਦਾ ਆ, ਕੀ ਸਹੀ ਕੀ ਗਲਤ ਐਚ ਦੇਖਦੇ ਜੀ? ਜਿਹੜੀ SGPC ਆ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖਾਂ ਦੀ ਪਾਰਲੀਮੈਂਟ ਕਹੀ ਜਾਂਦੀ ਆ ਜੀ, ਇਹ ਇੱਕ ਐਕਟ ਦੇ ਅਧੀਨ ਜੀ, ਐਕਟ ਦੇ ਅਧੀਨ ਕੰਮ ਕਰਦੀ ਆ, ਐਕਟ ਤੋਂ ਜਾ ਕੇ ਕੋਈ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀ। ਐਕਟ ਦੇ ਮੁਤਾਬਕ ਜਦੋਂ ਵੀ ਇਹਨਾਂ ਕੋਈ ਭਰਤੀ ਕਰਨੀ, ਪਹਿਲਾਂ ਇਹਨਾਂ ਨੂੰ ਅਖਬਾਰ 'ਚ ਇਸ਼ਤਿਹਾਰ ਦੇਣਾ ਪੈਂਦਾ ਵਾ, ਉਹਦਾ ਇੱਕ ਬੋਰਡ ਬਣਦਾ, ਭਰਤੀ ਬੋਰਡ ਬਣਦਾ ਵਾ, ਜੀ ਉਹ ਬੋਰਡ ਬਕਾਇਦਾ ਬੰਦਿਆਂ ਦੀ ਐਪਲੀਕੇਸ਼ਨ ਲੈਂਦਾ, ਲੈ ਕੇ ਉਹਨਾਂ ਦੀ ਇੰਟਰਵਿਊ ਲੈਂਦਾ, ਇੰਟਰਵਿਊ ਲੈਣ ਤੋਂ ਬਾਅਦ ਉਹਨਾਂ ਨੂੰ ਭਰਤੀ ਕਰਦਾ। ਲੇਕਿਨ ਪਿਛਲੇ ਸਮੇਂ ਤੋਂ ਹੁੰਦਾ ਵਾ ਇਹ ਆ ਵੀ ਜਿਹੜਾ ਪ੍ਰਧਾਨ ਆਉਂਦਾ ਉਹ ਆਪਣੇ ਬੰਦੇ ਭਰਤੀ ਕਰੀ ਜਾਂਦਾ, ਕੁਛ ਪੈਸੇ ਲੈ ਕੇ ਕਰੀ ਜਾਂਦੇ, ਕੁਛ ਉੱਦਾਂ ਕਰੀ ਜਾਂਦੇ ਆ, ਕਿਉਂ ਮੱਕੜ ਦੇ ਟਾਈਮ 'ਤੇ ਬਹੁਤ ਜ਼ਿਆਦਾ ਭਰਤੀ ਹੋਈ ਹੈ, ਬਹੁਤ ਜ਼ਿਆਦਾ ਪ੍ਰਮੋਸ਼ਨ ਮਿਲੀਆਂ, ਬਹੁਤ ਜ਼ਿਆਦਾ ਤਰੱਕੀ ਮਿਲੀਆਂ, ਜਿਹਦੇ ਕਰਕੇ ਅੱਜ ਮੁਲਾਜ਼ਮਾਂ ਕਈਆਂ ਦੀ ਲੱਖ ਲੱਖ ਸਵਾ ਲੱਖ ਤਨਖਾਹ ਹੈਗੀ ਹੈ। SGPC ਜਿਹੜੀ ਹੈ ਕੋਈ ਲਾਭ ਦਾ ਦਾਰਾ ਨਹੀਂ ਹੈਗਾ, ਅਤੇ ਸੇਵਾ ਦਾ ਦਾਰਾ ਵਾ, ਇੱਥੇ ਤਾਂ ਰੋਜ਼ੀ ਨਾ ਇਹ ਹੁੰਦਾ ਸੀ ਵੀ ਜਿਹੜੀ ਜਿਹੜੀ ਪਿਛਲੇ ਸਮੇਂ 'ਚ ਇਹ ਹੁੰਦਾ ਸੀ ਵੀ ਜਦੋਂ ਵੀ ਇਹਦਾ ਗੋਲ ਕਿਣੀ ਗਈ, ਜੇ ਗੋਲਕ ਵੱਧ ਨਿਕਲੀ ਹੈ ਤਾਂ ਉਹਦੀ ਐਵਰੇਜ ਵੱਧ ਹੈਗੀ ਹੈ, ਜੇ ਐਤਕੀ ਕਿਸੇ ਨੂੰ 100 ਰੁਪਏ ਮਿਲੇ ਤਾਂ ਦੂਜੀ ਵੀ 80 ਮਿਲਣਗੇ ਜੇ ਘੱਟ ਗੋਲ ਨਿਕਲੀ ਹੈ। ਤਾਂ ਹੁਣ ਤਾਂ ਇਹ ਆ ਵੀ ਤੁਹਾਡੀ ਗੋਲਕ ਭਾਵੇਂ ਟੱਠੇ ਕੁ ਜਿੰਨੀ ਵੱਧ ਨਿਕਲੇ ਘੱਟ ਨਿਕਲੇ, ਉਹਨਾਂ ਦੀ ਪੱਕੇ ਹੀ ਆ ਵੀ ਤਾਂ ਉਹਨਾਂ ਨੇ ਇੰਨੀ ਤਨਖਾਹ ਮਿਲਣੀ ਮਿਲਣੀ। ਇਸ ਕਰਕੇ ਲੱਖ ਲੱਖ ਸਵਾ ਲੱਖ ਰੁਪਏ ਜੇ ਤਨਖਾਹ ਲੈ ਰਹੇ ਬੰਦੇ, ਨਾ ਤਾਂ ਉਹ ਯੋਗ ਦੇ ਕੰਮ ਕਰਨ ਦੇ ਅਤੇ ਨਾ ਉਹਨਾਂ ਨੂੰ ਕੰਮ ਕਰ ਦਿੱਤਾ ਜਾਂਦਾ ਵਾ, ਉਹ ਕੋਈ 10 ਪੜਿਆ, ਕੋਈ 12 ਪੜਿਆ, ਕੋਈ 14 ਪੜਿਆ, ਉਹਨਾਂ ਦੀ ਕੁਆਲੀਫਿਕੇਸ਼ਨ ਵੀ ਐਕਟ ਦੇ ਮੁਤਾਬਕ ਨਹੀਂ ਹੈਗੀ। ਅਤੇ ਇਹਦੀ ਭਰਤੀ ਜਿਹੜੀ ਕੀਤੀ ਗਈ ਹੈ ਬਡੂੰਗਰ ਸਾਹਿਬ ਦੇ ਉੱਤੇ 525 ਬੰਦਿਆਂ ਦੀ ਕੀਤੀ ਗਈ ਸੀ, ਜਦੋਂ ਰੌਲਾ ਪੈ ਗਿਆ ਸੀ 2 ਮੈਂਬਰ ਪਹਿਲਾਂ ਰਿਜ਼ਾਈਨ ਕਰ ਗਏ ਸੀਗੇ, ਬਾਕੀ 523 ਰਹਿ ਗਏ ਸੀਗੇ, 523 ਮੈਂਬਰਾਂ ਦੀ ਭਰਤੀ ਜਿਹੜੀ ਆ ਐਕਟ ਦੇ ਮੁਤਾਬਕ ਜਿਹੜੀ ਆ ਉਹ ਨਹੀਂ ਕੀਤੀ ਗਈ, ਇਹ ਸਿਰਫ ਪਿੱਕ ਐਂਡ ਚੂਜ਼ ਦੀ ਪੋਲਿਸੀ ਨਾਲ ਕੀਤੀ ਗਈ ਆ। ਜੇ ਐਕਟ ਦੇ ਮੁਤਾਬਕ ਕੀਤੀ ਹੁੰਦੀ ਭਾਵੇਂ ਇਹੀ ਬੰਦੇ ਰੱਖੇ ਜਾਂਦੇ, ਸ਼ਾਇਦ ਇਹ ਚੈਲੇਂਜ ਨਾ ਹੁੰਦੇ। ਦੂਸਰੇ ਪਾਸੇ ਉਸ ਲੜਾਈ ਜਿਹੜੀ ਆ ਲੌਂਗੋਵਾਲ ਦੀ ਅਤੇ ਬਡੂੰਗਰ ਦੀ ਨਹੀਂ, ਲੜਾਈ ਆ ਲੌਂਗੋਵਾਲ ਬਡੂੰਗਰ ਦੀ ਅਤੇ ਸੁਖਬੀਰ ਬਾਦਲ ਦੀ। ਜਦੋਂ ਬਡੂੰਗਰ ਨੂੰ ਪ੍ਰਧਾਨ ਬਣਾਇਆ ਗਿਆ ਸੀ ਪਹਿਲੀ ਵਾਰੀ 2001 'ਚ ਪ੍ਰਧਾਨ ਬਣਾਇਆ ਗਿਆ, ਜਦੋਂ ਪ੍ਰਧਾਨ ਬਣਾਇਆ ਗਿਆ 2003 'ਚ ਸਮਝੌਤਾ ਹੋ ਗਿਆ ਇਹਨਾਂ ਦਾ ਬਾਦਲ ਨਾਲ ਬਟੋੜੇ ਨਾਲ, ਅਤੇ 17 ਜੁਲਾਈ 2003 ਨੂੰ ਬਡੂੰਗਰ ਨੂੰ ਪ੍ਰਧਾਨ ਤੋਂ ਅਸਤੀਫਾ ਲੈ ਕੇ ਅਤੇ ਇਮੀਜੀਏਟਲੀ 72 ਘੰਟੇ ਦੇ ਨੋਟਿਸ 'ਤੇ ਮੀਟਿੰਗ ਛੱਡ ਕੇ ਅਤੇ ਟੋੜੇ ਨੂੰ ਪ੍ਰਧਾਨ ਬਣਾਇਆ ਗਿਆ ਸੀਗਾ। ਅਤੇ ਉਦੋਂ ਬਾਅਦ ਇਹਦੇ 'ਤੇ ਇੱਕ ਦੋਸ਼ ਸੀਗਾ ਬੜਾ ਵੱਡਾ ਵੀ ਇਹਨੇ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ ਸੀਗਾ, ਅਤੇ ਜਿਹੜੀ RS ਦੇ ਬੰਦੇ ਜਿਹੜੇ ਸੀ ਜਹੇਦਾਰ ਵਦਾਲਤੀ ਦੇ ਘਰ ਗਏ ਸੀ ਵੀ ਤੁਸੀਂ ਲਾਗੂ ਕਰ ਰਹੇ ਹੋ, ਅਸੀਂ ਲਾਗੂ ਨਹੀਂ ਹੋਣ ਦੇਣਾ। ਇਹਨਾਂ ਨੇ ਫਿਰ ਵੀ ਲਾਗੂ ਕਰ ਦਿੱਤਾ, ਅਤੇ ਉਸ ਤੋਂ ਬਾਅਦ RS ਨੇ ਜਿਹੜਾ ਸੀ ਇਸ ਬਡੂੰਗਰ ਨੂੰ ਜਿਹੜਾ ਸੀ ਕੋਈ 15-16 ਸਾਲ SGPC ਲਾਗੇ ਲਾਗੇ ਨਹੀਂ ਫਟਕਣ ਦਿੱਤਾ। 15-16 ਸਾਲਾਂ ਬਾਅਦ ਜਦੋਂ ਦੀ ਵਾਰੀ ਆਈ, ਬੀਬੀ ਹਰਸਿਮਰਤ ਕੌਰ ਬਾਦਲ ਨੇ ਬੜੀ ਸਪੋਰਟ ਕੀਤੀ ਉਹਦੀ ਵੀ ਇੱਕੋ ਬੰਦਾ ਜੈਨੂਅਨ ਜਿਹੜਾ SGPC ਚਲਾ ਸਕਦਾ ਵਾ, ਲੇਕਿਨ ਇਸ ਵਾਰੀ ਜਿਹੜੀ ਸੀ ਉਹਨਾਂ ਨੇ ਕੋਈ ਸੁਧਾਰ ਦਾ ਕੰਮ ਨਹੀਂ ਕੀਤਾ, ਇਸ ਵਾਰੀ ਕੋਈ ਉਹਨਾਂ ਪੰਥਕ ਏਕਤਾ ਦੀ ਗੱਲ ਨਹੀਂ ਕੀਤੀ, ਇਸ ਵਾਰੀ ਉਹਨਾਂ ਨੇ ਕੋਈ ਧਰਮ ਪ੍ਰਚਾਰ ਦੀ ਗੱਲ ਨਹੀਂ ਕੀਤੀ, ਸਿਰਫ ਭਰਤੀਆਂ 'ਤੇ ਜੋਰ ਰੱਖਿਆ, ਆਪਣੇ ਜਿਹੜੇ ਨੂੰਹਾਂ ਭਰਤੀਆਂ ਕਰ ਲਈਆਂ, ਆਪਣੇ ਪੋਤਰੇ ਪੁੱਤਰੀ ਭਰਤੀ ਕਰ ਲਏ, ਆਪਣੇ ਰਿਸ਼ਤੇ ਭਰਤੀ ਕਰ ਲਏ,
ਉਹਦੇ ਕਰਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਨਹੀਂ ਇਹ ਭਰਤੀ ਜਿਹੜੀ ਕੈਂਸਲ ਕੀਤੀ ਜਾਵੇ, ਲੌਂਗੋਵਾਲ ਦੇ ਵਿੱਚ ਕੋਈ ਰੋਲ ਨਹੀਂ ਗਾ, ਉਹਦੇ ਕਹਿਣ 'ਤੇ ਸਭ ਕੁਝ ਹੋਇਆ ਵਾ ਆਪਣੇ ਸੁਖਬੀਰ ਬਾਦਲ ਦੇ, ਲੇਕਿਨ ਬਡੂੰਗਰ ਸਾਹਿਬ ਨੂੰ ਸਿੱਧੇ ਹੋ ਗਏ ਨੇ ਕਿ ਜੋ ਮਰਜ਼ੀ ਕਰ ਲਓ ਜੇ ਨਹੀਂ ਕਰੋਗੇ ਤਾਂ ਮੈਂ ਕੋਰਟ ਜਾਊਂਗਾ, ਅਤੇ ਕੋਰਟ ਗਿਆ ਮੇਰੇ ਖਿਆਲ ਉਹਨੂੰ ਕੋਈ ਬਹੁਤਾ ਇਨਸਾਫ਼ ਨਹੀਂ ਮਿਲਣਾ। ਇੱਕੋ ਹੀ ਗੱਲ ਉੱਥੇ ਮੈਚ ਕਰਦੀ ਹੈ ਵੀ ਸਾਡੇ ਕੌਂਸਟੀਟਿਊਸ਼ਨ ਦੇ ਮੁਤਾਬਕ ਜਿਹੜੀ ਹੈ 90 ਦਿਨ ਕੋਈ ਬੰਦਾ ਇੱਕ ਸੀਟ 'ਤੇ ਕੰਮ ਕਰ ਲੈਂਦਾ, ਮੁੜ ਕੇ ਉਹਦੀ ਛੁੱਟੀ ਕਰਨੀ ਮੁਸ਼ਕਲ ਹੋ ਜਾਂਦੀ ਹੈ, ਉਹਦੇ ਵਿੱਚ ਉਹਨਾਂ ਨੂੰ ਕੋਈ ਰਾਹਤ ਮਿਲ ਸਕਦੀ ਹੈ, ਵੈਸੇ ਰਾਹਤ ਮਿਲਣੀ ਮੁਸ਼ਕਲ ਆ। ਇਹ ਐਕਟ ਦੇ ਅੰਦਰ ਐਕਟ ਮੁਤਾਬਕ ਭਰਤੀ ਹੋਣੀ ਚਾਹੀਦੀ ਹੈ, ਜੇ ਉਹਨਾਂ ਕੱਢੇ ਆ ਨਾ ਉਹਨਾਂ ਨੇ ਐਡਜੈਕਟਿਵ ਦੀ ਪ੍ਰਵਾਨਗੀ ਲੈ ਕੇ ਕੱਢੇ ਆ, ਹਾਊਸ ਦੀ ਪ੍ਰਵਾਨਗੀ ਲੈ ਕੇ ਕੱਢੇ ਆ, ਅਤੇ ਹਾਊਸ ਅਤੇ ਐਡਜੈਕਟਿਵ ਕੋਲ ਜਿਹੜੀਆਂ 80 ਪਾਵਰਸ ਹੈਗੀਆਂ ਉਹ ਕੁਛ ਵੀ ਕਰ ਸਕਦੇ ਜੀ। ਜੀ ਪੱਟੀ ਸਾਹਿਬ, ਅਗਲੀ ਖਬਰ ਵੱਲ ਮੈਂ ਜਾਵਾਂ ਤਾਂ ਚੀਫ ਖਾਲਸਾ ਦੀਵਾਨ ਵੀ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਰਗੀ ਹੀ ਸੰਸਥਾ ਆ, ਉਸ ਦੇ ਪ੍ਰਧਾਨ ਦੀ ਚੋਣ ਜਿਹੜੀ ਪਿਛਲੇ ਦਿਨੀ ਹੋਈ ਆ, ਉਹ ਮਾਮਲਾ ਜਿਹੜਾ ਅਕਾਲ ਤਖ਼ਤ ਦੇ ਉੱਤੇ ਪੁੱਜ ਗਿਆ ਆ, ਉਹ ਵਾਕਿਆ ਹੀ ਇਸ ਤਰ੍ਹਾਂ ਹੋਇਆ ਆ? ਜਿਹੜੀ ਚੀਜ਼ ਦੀ ਮੰਗ ਉਹ ਅਕਾਲ ਤਖ਼ਤ 'ਤੇ ਜਾ ਕੇ ਕਰ ਰਹੇ ਆ ਕਿ ਵੋਟਿੰਗ ਦੌਰਾਨ ਕੁਝ ਹੇਰਾਫੇਰੀ ਹੋਈ ਆ? ਵੇਖੋ ਜੀ, ਜਿਹੜੀ ਹੇਰਾਫੇਰੀ ਦੀ ਗੱਲ ਆ ਉਹਦੇ ਵਿੱਚ ਇਹ ਅਤੇ ਇਹਨਾਂ ਦਾ ਇੱਕ ਆਪਣਾ ਚੋਣ ਅਧਿਕਾਰੀ ਜੀ ਪ੍ਰੋਫੈਸਰ ਬਲਜਿੰਦਰ ਸਿੰਘ ਮੰਨ ਗਏ ਨੇ ਵੀ ਵਾਕਿਆ 'ਚ ਹੇਰਾਫੇਰੀ ਹੋਈ ਆ, ਅਕਾਲ ਤਖ਼ਤ ਦੇ ਹੁਕਮਾਂ ਦੇ ਖਿਲਾਫ਼ ਪਤਿਤਾਂ ਨੇ ਵੋਟਾਂ ਪਾਈਆਂ ਨੇ, ਅਤੇ ਜਦੋਂ ਇੱਕ ਚੋਣ ਅਧਿਕਾਰੀ ਆਪਣੀ ਇਹ ਗਲਤੀ ਮੰਨ ਰਿਹਾ ਹੋਈਆਂ ਤਾਂ ਫਿਰ ਬਾਕੀ ਤਾਂ ਕੁਛ ਰਹਿ ਨਹੀਂ ਜਾਂਦਾ। ਫਿਰ ਤਾਂ ਮੈਂ ਸੋਚਦਾ ਵੀ ਜਥੇਦਾਰ ਨੂੰ ਕੋਈ ਲੋੜ ਨਹੀਂ ਕੋਈ ਪੜਤਾਲ ਕਰਾਉਣ ਦੀ, ਕਿ ਇੱਕ ਚੋਣ ਅਧਿਕਾਰੀ ਕਹਿ ਰਿਹਾ, ਇੱਕ ਜ਼ਿੰਮੇਵਾਰ ਬੰਦਾ ਕਹਿ ਰਿਹਾ, ਜਿਹੜਾ ਇਲੈਕਸ਼ਨ ਕਰਾ ਰਿਹਾ ਉਹ ਕਹਿ ਰਿਹਾ, ਅਤੇ ਲੇਕਿਨ ਜਥੇਦਾਰ ਕੋਲ ਇਹ ਲੈ ਕੇ ਗਏ ਨੇ ਆਪਣੇ ਮੰਗ ਪੱਤਰ, ਦੇ ਕੇ ਆਏ ਨੇ ਇੱਕ ਧਿਰਤੜਾ ਜਿਹੜਾ ਵਾ ਅਣਖੀ ਧੜਾ ਜਿਨ੍ਹਾਂ ਨੇ ਆਪਣਾ ਉਮੀਦਵਾਰ ਖੜਾ ਕੀਤਾ ਸੀ, ਰਾਜਮਿੰਦਰ ਸਿੰਘ ਮਜੀਠੀਆ, ਨਿਰਮਲ ਸਿੰਘ ਅਤੇ ਸੁੰਦਰ ਸਿੰਘ ਰਮਾਲਿਆਂ ਵਾਲੇ, ਇਹ 3 ਉਮੀਦਵਾਰ ਸੀ ਉਹਨਾਂ ਦੇ 3 ਸੀਟਾਂ ਵਾਸਤੇ। ਉਹਦੇ ਵਿੱਚ ਇਹ ਮੰਗ ਪੱਤਰ ਦੇ ਕੇ ਗਏ ਨੇ ਵੀ ਇਹਦੇ ਵਿੱਚ ਤੁਹਾਡੇ ਆਦੇਸ਼ਾਂ ਦੇ ਮੁਤਾਬਕ ਪਤਿਤਾਂ ਨੇ ਵੋਟਾਂ ਪਾਈਆਂ, ਪਤਿਤ ਉਹਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ, ਜਿਹੜਾ ਸੰਵਿਧਾਨ ਆ ਕੌਂਸਟੀਟਿਊਸ਼ਨ ਦੀਵਾਨ ਦਾ, ਉਹਦੇ ਵਿੱਚ ਵੀ ਪਤਿਤ ਨਾ ਤਾਂ ਮੈਂਬਰ ਬਣ ਸਕਦਾ ਵਾ ਅਤੇ ਨਾ ਵੋਟ ਪਾ ਸਕਦਾ ਵਾ। ਲੇਕਿਨ ਚੱਢਾ ਸਾਹਿਬ ਇੱਥੇ ਇੰਨੇ ਕੁ ਡਿਕਟੇਟਰ ਸੀਗੇ ਆਪਣੇ ਟਨਿਓਰ ਦੇ ਵਿੱਚ, 2004 ਤੋਂ ਲੈ ਕੇ 2017 ਤੱਕ ਰਹੇ ਨੇ ਉਹ, ਉਹਨਾਂ ਨੇ ਆਪਣੇ ਜਿਹੜੇ 13 ਸਾਲ ਦੇ ਸਮੇਂ ਦੇ ਵਿੱਚ ਡਿਕਟੇਟਰਸ਼ਿਪ ਕਰਕੇ ਆਪਣੇ ਰਿਸ਼ਤੇਦਾਰ ਜਿਹੜੇ ਪਤਿਤ ਨੇ, ਦਾੜੀਆਂ ਕੱਟੀਆਂ ਨੇ, ਵਾਲ ਕੱਟੇ ਨੇ, ਜਿਹੜੀਆਂ ਬੀਬੀਆਂ ਉਹਨਾਂ ਦੀਆਂ ਹੈਗੀਆਂ ਨੇ ਉਹਨਾਂ ਦੇ ਵਾਲ ਕੱਟੇ ਨੇ, ਬੌਬ ਕੱਟ ਨੇ, ਉਹਨਾਂ ਨੇ ਜਿਹੜੀਆਂ ਵੋਟਾਂ ਪਾਈਆਂ ਦੇ ਸਿਰ 'ਤੇ ਚੁੰਨੀਆਂ ਘੁੱਟ ਕੇ ਬੰਨ੍ਹਣੀਆਂ ਪਈ ਸੀ, ਬੜੀਆਂ ਗੁਰਸਿੱਖ ਹੈਗੀਆਂ ਵਾ, ਉਹਨਾਂ ਦੀ ਚੈਕਿੰਗ ਪ੍ਰੋਪਰ ਨਹੀਂ ਕੀਤੀ ਗਈ, ਉਹ 30 ਕੁ ਵੋਟਾਂ ਦਾ ਫਰਕ ਪੈਂਦਾ ਜੇ 30 ਕੁ ਵੋਟਾਂ ਜਿਹੜੀਆਂ ਉਹ ਪਈਆਂ ਨੇ ਪਤਿਤਾਂ ਦੀਆਂ ਪਈਆਂ ਨੇ, ਇਹ ਆਪ ਕੈਬ ਬਣ ਰਹੇ ਨੇ। ਇਸ ਕਰਕੇ ਜੇ ਅਕਾਲ ਤਖ਼ਤ 'ਤੇ ਮਾਮਲਾ ਗਿਆ ਤਾਂ ਅਕਾਲ ਤਖ਼ਤ ਸਿੱਖਾਂ ਦੀ ਸੁਪਰੀਮ ਆ, ਅਕਾਲ ਤਖ਼ਤ 'ਤੇ ਜੇ ਇਨਕੁਆਇਰੀ ਹੋ ਜਾਂਦੀ ਇਹਦੇ 'ਤੇ ਅਤੇ ਇਨਕੁਆਇਰੀ ਸਾਬਤ ਹੋ ਜਾਂਦੀ ਵਾਕਿਆ ਪਤਿਤਾਂ ਦੀ ਪਈਆਂ, ਅਤੇ ਫਿਰ ਦੁਬਾਰਾ ਹੋ ਸਕਦੀ ਅਕਾਲ ਤਖ਼ਤ ਜਿਹੜਾ ਇਹ ਇਲੈਕਸ਼ਨ ਨੂੰ ਕੈਂਸਲ ਕਰਕੇ ਨਵੀਂ ਕਰਾਉਣ ਦੇ ਆਦੇਸ਼ ਵੀ ਦੇ ਸਕਦਾ। ਜੀ ਜੀ ਪੱਟੀ ਸਾਹਿਬ, ਆਪਣੇ ਕੋਲ ਸਮਾਂ 2 ਮਿੰਟ ਦਾ ਰਹਿ ਗਿਆ ਵਾ। ਅੰਨਾ ਹਜ਼ਾਰੇ ਨੇ ਭੁੱਖ ਹੜਤਾਲ ਜਿਹੜੀ ਰੱਖੀ ਸੀਗੀ, ਭਾਰ ਵੀ ਘਟਿਆ, ਬੜੀ ਚਰਚਾ ਚੱਲੀ ਫਿਰ, ਪਰ ਉਹ ਭੁੱਖ ਹੜਤਾਲ ਅਚਾਨਕ ਖਤਮ ਕਰ ਦਿੱਤੀ ਗਈ, ਸਰਕਾਰ ਨੇ ਕੁਝ ਭਰੋਸਾ ਦਿੱਤਾ। ਇਹ ਉਹੀ ਅੰਨਾ ਹਜ਼ਾਰੇ ਆ ਜਿਹਨੇ ਕਿ ਬੜਾ ਵੱਡਾ ਬਦਲਾਅ ਇੱਕ ਲਿਆਂਦਾ ਕਿ ਕਾਂਗਰਸ ਦੀ 10 ਸਾਲ ਸਰਕਾਰ ਰਹੀ, ਉਸ ਤੋਂ ਬਾਅਦ BJP ਆਈ, ਅੰਨਾ ਹਜ਼ਾਰੇ ਦਾ ਉਸ ਦੇ ਵਿੱਚ ਅਹਿਮ ਰੋਲ ਸੀਗਾ। ਕਿਸ ਤਰ੍ਹਾਂ ਦੇਖਦੇ ਜੇ, ਸਮਾਂ ਬੜਾ ਸੀਮਿਤ ਹੈ ਆਪਣੇ ਕੋਲ? ਅੰਨਾ ਹਜ਼ਾਰੇ ਦਾ CEO ਸੀ ਅਰਵਿੰਦ ਕੇਜਰੀਵਾਲ ਜੀ, ਅਤੇ ਅਰਵਿੰਦ ਕੇਜਰੀਵਾਲ ਜਿਹੜੀ ਇੱਕ ਵਿਵੇਕਾਨੰਦ ਸੰਬੰਧਿਤ ਹੈਗੀ ਸੀ ਜਥੇਬੰਦੀ, ਉਹਦਾ ਮੈਂਬਰ ਸੀ ਜੀ, ਉਹ ਜਿਹੜੀ ਜਥੇਬੰਦੀ ਉਹ ਸਪੋਂਸਰਡ ਬਾਈ ਦਾ RSS ਸੀ ਜੀ। ਉਸ ਟਾਈਮ ਦੇ ਉੱਤੇ ਜਿਹੜੀ ਜਦੋਂ ਘਪਲੇ ਬੜੇ ਹੋਏ ਸੀ, ਬੜਾ ਕੁਛ ਹੋਇਆ ਜੀ, ਕਾਂਗਰਸ ਸਰਕਾਰ ਵਾਲੀ ਇੱਕ ਲੋਕਾਂ ਦਾ ਸਰਕਾਰ ਦੇ ਖਿਲਾਫ਼ ਰੋਸ ਸੀਗਾ ਜੀ। ਅੰਨਾ ਹਜ਼ਾਰੇ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਅਤੇ ਲੋਕ ਵਹੀਰਾਂ ਕੱਟ ਕੇ ਉਸੇ ਮੈਦਾਨ 'ਚ ਆ ਗਏ ਜੀ। ਐਲਕੀ ਅੰਨਾ ਹਜ਼ਾਰੇ ਨੂੰ ਕਿਸੇ ਟੀਮ ਤੱਕ ਨਹੀਂ ਮਾਰੀ ਜੀ, ਟੀਮ ਨਾ ਮੰਨ ਕਰਕੇ ਉਹ ਆਪਣੀ ਖੱਲ ਬਚਾਈ ਹੈ ਵੀ ਮੈਂ ਕਿਸੇ ਤਰੀਕੇ ਨਾਲ ਭੱਜ ਜਾਵਾਂ ਇੱਥੋਂ। ਉਹ ਲੋਕਪਾਲ ਨੂੰ ਲੈ ਕੇ ਅਤੇ ਗੁੱਡ ਗਵਰਨੈਂਸ ਨੂੰ ਲੈ ਕੇ ਉਹਨੇ ਆਪਣੀ ਸਟ੍ਰਾਈਕ ਕੀਤੀ ਸੀ ਜੀ। ਉਹਨੇ ਅਖੀਰ ਦੇ ਉੱਤੇ ਆ ਕੇ ਵੇਖੋ ਨੇ ਇੱਕ ਸਟੇਟ ਦੇ ਮੁੱਖ ਮੰਤਰੀ ਕੋਲ ਜੂਸ ਪੀ ਕੇ ਖਤਮ ਕਰ ਦਿੱਤੀ ਜੀ। ਲੋਕਾਂ ਦਾ ਹੁਣ ਅੰਨਾ ਹਜ਼ਾਰੇ ਪ੍ਰਤੀ ਕੋਈ ਬਹੁਤਾ ਜਿਹੜਾ ਸੀ ਲਗਾਓ ਨਹੀਂ ਰਹਿ ਗਿਆ ਜੀ। ਉਹ ਇਹ ਸੋਚਦੇ ਵੀ ਪਹਿਲਾਂ ਵੀ ਇਹਨੇ ਆਪਣੀ ਮਰਜ਼ੀ ਕੀਤੀ, ਸੁਣੀ ਆਪਣੀ ਮਰਜ਼ੀ ਕਰ ਰਿਹਾ, ਐਤਕੀ ਉਹਨੂੰ ਕਿਸੇ ਪੱਠੇ ਨਹੀਂ ਪਾਏ, ਅਤੇ ਮੇਰਾ ਖਿਆਲ ਜੋ ਗਾਂ ਉਹ ਸ਼ਾਇਦ ਨਾ ਹੀ ਇਹੋ ਜਿਹੀ ਹੜਤਾਲ ਕਰੇ ਜੀ। ਜੀ ਪੱਟੀ ਸਾਹਿਬ, ਇੱਕ ਅੰਤ ਦੇ ਉੱਤੇ ਮੈਂ ਚਾਹੂੰਗਾ ਕਿ 10-15 ਸੈਕਿੰਡ ਦੇ ਵਿੱਚ ਇਸ ਚੀਜ਼ ਦਾ ਤੁਸੀਂ ਜਵਾਬ ਜ਼ਰੂਰ ਦਿਓ ਕਿ ਮਨਪ੍ਰੀਤ ਬਾਦਲ ਵੱਲੋਂ ਨਿੱਜੀ ਹਮਲੇ ਜਿਹੜੇ ਕੀਤੇ ਗਏ ਬਾਦਲ ਪਰਿਵਾਰ ਦੇ ਉੱਤੇ, ਇੱਕ ਮੈਸੇਜ ਸੁਣਿਆ ਕਿ ਉਹਨਾਂ ਵੱਲੋਂ ਲਾਇਆ ਗਿਆ ਕਿ ਨਿੱਜੀ ਪਰਤਾਂ ਨਾ ਖੋਲੀਆਂ ਜਾਣ ਕਿਉਂਕਿ ਪਰਿਵਾਰਾਂ ਦੇ ਆਪਣੇ ਕਾਫੀ ਪਰਦੇ ਹੁੰਦੇ ਆ। ਵੇਖੋ ਜੀ, ਮਨਪ੍ਰੀਤ ਬਾਦਲ ਦੀ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਆਪਣੇ ਪਿਓ ਪੁੱਤ ਨੂੰ ਵੱਧ ਪਿਆਰ ਆ ਜੀ, ਬਚਪਨ ਤੋਂ ਇਹ ਦੋਵੇਂ ਜਿਹੜਾ ਸੀ ਆਪਣੇ ਮਨਪ੍ਰੀਤ ਦਾ ਬਹੁਤ ਪਿਆਰ ਸੀ ਬਾਦਲ ਸਾਹਿਬ ਦਾ, ਅਤੇ ਇਹ ਵੀ ਉਹਨਾਂ ਦੀ ਗੋਦੀ 'ਚ ਬਹਿੰਦਾ ਹੁੰਦਾ ਸੀ ਜੀ।
ਤੇ ਮਨਪ੍ਰੀਤ ਬਾਦਲ ਨੂੰ ਜੇ ਵੱਡਾ ਪ੍ਰਕਾਸ਼ ਵੱਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿਣ ਤੇ ਮੈਂ ਸੋਚਦਾ ਵੀ ਉਹਨਾਂ ਦੀ ਆਖੀ ਮੰਨ ਲੈਣਗੇ, ਲੇਕਿਨ ਉਹ ਜੋ ਵੀ ਕਿਹਾ ਉਹਨਾਂ ਨੇ ਦੁਖੀ ਹੋ ਕੇ ਤੇ ਜਜ਼ਬਾਤਾਂ ਜਾ ਕੇ ਕਿਹਾ। ਜੀ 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 ਜੇ ਜਜ਼ਬਾਤਾਂ 'ਚ ਆਉਂਦੇ ਸ਼ਨਾਇ ਨੀ ਗੱਲ ਕਹਿੰਦੇ, ਉਸ ਤੋਂ ਬਾਅਦ ਵੇਖੋ ਤੇ ਇੱਕਦਮ ਚੁੱਪ ਕਰ ਗਏ ਹੋ। ਜੀ ਜਦੋਂ ਚੁੱਪ ਕਰ ਗਏ ਤਾਂ ਮਤਲਬ ਵੀ ਵਾਕਿਆ ਤੁਹਾਡੀ ਗੱਲ ਮੈਸੇਜ ਲੱਗਾ ਕਿਤੇ ਵੀ ਭਾਜੀ ਕਾਕਾ ਇਦਾਂ ਨਹੀਂ ਕਰੀਦਾ ਹੁੰਦਾ, ਘਰਾਂ 'ਚ ਬੜਾ ਕੁਛ ਹੁੰਦਾ। ਜੀ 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 ਸੋ ਬਿਲਕੁਲ ਪੱਟੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਖਬਰਾਂ ਵਾਲੇ ਇਸ ਸੈਸ਼ਨ ਦੇ ਵਿੱਚ ਬ੍ਰੇਕਫਾਸਟ ਸ਼ੋਅ ਦਾ ਹਿੱਸਾ ਬਣੇ, ਤੁਸੀਂ ਬਹੁਤ ਸਾਰੀਆਂ ਖਬਰਾਂ ਦੇ ਉੱਤੇ ਜਾਣਕਾਰੀ ਦਿੱਤੀ। ਸੋ ਹੁਣ ਸਮਾਂ ਇੱਕ ਬ੍ਰੇਕ ਦਾ ਆ, ਸੋ ਬ੍ਰੇਕ ਤੋਂ ਬਾਅਦ ਦੇ ਵਿੱਚ ਤੁਹਾਡੀ ਮੁਲਾਕਾਤ ਕਰਾਵਾਂਗੇ ਸਾਡੇ ਅੱਜ ਦੇ ਗੈਸਟ ਦੇ ਨਾਲ। ਸੋ ਹੁਣ ਦਿੰਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ ਤੇ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਵਾਂਗੇ ਤੇ ਇੱਥੇ ਫਤਿਹ ਬੁਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਇਲਜ਼ਾਮ ਲਾ ਰਹੇ ਨੇ ਪਿਓ ਤਸਕਰਾ ਤਸਕਰਾ ਸਰਗਣਾ ਸੀਗਾ। ਸੰਜੇ ਸਿੰਘ ਨੇ ਇਲਜ਼ਾਮ ਲਾਇਆ ਜੀ, ਸੰਜੇ ਸਿੰਘ ਨੇ ਇਸ ਕਰਕੇ ਕੱਲ ਇਲਜ਼ਾਮ ਲਾਇਆ ਵੀ ਇੱਕ ਰੌਲਾ ਪੈ ਗਿਆ ਵੀ ਤੁਹਾਡੇ ਦੇ ਲੀਡਰ ਮਾਫੀ ਮੰਗੀ ਜਾਂਦੇ ਆ, ਪੰਜਾਬ ਦੀ ਜਿਹੜੀ ਹੈਗੀ ਸੀ ਲੀਡਰਸ਼ਿਪ ਉਹਦੇ ਵਿੱਚ ਬੜਾ ਰੋਸ ਪੈਦਾ ਹੋਇਆ। ਉਹਨੇ ਰੋਸ ਨੂੰ ਖਤਮ ਕਰਨ ਵਾਸਤੇ ਸੰਜੇ ਸਿੰਘ ਨੇ ਕਿਹਾ ਤਾਂ ਵੀ ਮੈਂ ਅੱਜ ਵੀ ਉੱਥੇ ਖੜਾ ਜਿੱਥੇ ਪਹਿਲਾਂ ਖੜਾ ਸੀ, ਇਹ ਤਸਕਰ ਆ, ਮੈਂ ਕੇਸ ਲੜੂੰਗਾ ਜੀ। ਜੀ SGPC ਦੇ ਸੰਬੰਧ ਦੀ ਗੱਲ ਕਰੀਏ ਤਾਂ ਪੱਟੀ ਸਾਹਿਬ ਇੱਕ ਮਾਮਲਾ ਸਾਹਮਣੇ ਆਇਆ ਕਿ ਮੁਲਾਜ਼ਮ ਜਿਹੜੇ ਆ ਕੁਝ ਹਟਾ ਦਿੱਤੇ ਗਏ, 523 ਦੇ ਕਰੀਬ ਕੁਝ ਜਿਹੜੇ ਮਾਤਾ ਗੁਜਰੀ ਕਾਲਜ ਦੇ ਵਿੱਚ ਹੋਰ ਭਰਤੀਆਂ ਹੋਈਆਂ ਆ, ਉਹ ਕਿਸ ਤਰੀਕੇ ਨਾਲ ਹੋਈਆਂ ਆ ਉਹ ਵੀ ਗੱਲਬਾਤ ਅਜੇ ਚੱਲ ਰਹੀ ਹੈ, ਥੋੜ੍ਹੇ ਦਿਨਾਂ ਦੇ ਵਿੱਚ ਹੋਰ ਨਿਕਲ ਕੇ ਕੁਝ ਸਾਹਮਣੇ ਆਊਗਾ ਕੀ ਕੁਝ ਹੋ ਰਿਹਾ ਆ। ਇੱਕ ਪ੍ਰਧਾਨ ਜਦ ਲੱਗਦਾ ਆ ਉਹ ਕੁਝ ਨਿਯੁਕਤੀਆਂ ਕਰਦਾ ਆ, ਅਗਲਾ ਪ੍ਰਧਾਨ ਆਉਂਦਾ ਆ ਉਹ ਹਟਾ ਦਿੰਦਾ ਆ, ਕੀ ਸਹੀ ਕੀ ਗਲਤ ਐਚ ਦੇਖਦੇ ਜੀ? ਜਿਹੜੀ SGPC ਆ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖਾਂ ਦੀ ਪਾਰਲੀਮੈਂਟ ਕਹੀ ਜਾਂਦੀ ਆ ਜੀ, ਇਹ ਇੱਕ ਐਕਟ ਦੇ ਅਧੀਨ ਜੀ ਐਕਟ ਦੇ ਅਧੀਨ ਕੰਮ ਕਰਦੀ ਆ, ਐਕਟ ਤੋਂ ਜਾ ਕੇ ਕੋਈ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀ। ਐਕਟ ਦੇ ਮੁਤਾਬਕ ਜਦੋਂ ਵੀ ਇਹਨਾਂ ਕੋਈ ਭਰਤੀ ਕਰਨੀ ਪਹਿਲਾਂ ਇਹਨਾਂ ਨੂੰ ਅਖਬਾਰ 'ਚ ਇਸ਼ਤਿਹਾਰ ਦੇਣਾ ਪੈਂਦਾ ਵਾ, ਉਹਦਾ ਇੱਕ ਬੋਰਡ ਬਣਦਾ, ਭਰਤੀ ਬੋਰਡ ਬਣਦਾ ਵਾ, ਉਹ ਬੋਰਡ ਬਕਾਇਦਾ ਬੰਦਿਆਂ ਦੀ ਐਪਲੀਕੇਸ਼ਨ ਲੈਂਦਾ, ਲੈ ਕੇ ਉਹਨਾਂ ਦੀ ਇੰਟਰਵਿਊ ਲੈਂਦਾ, ਇੰਟਰਵਿਊ ਲੈਣ ਤੋਂ ਬਾਅਦ ਉਹਨਾਂ ਨੂੰ ਭਰਤੀ ਕਰਦਾ। ਲੇਕਿਨ ਪਿਛਲੇ ਸਮੇਂ ਤੋਂ ਹੁੰਦਾ ਵਾ ਇਹ ਆ ਵੀ ਜਿਹੜਾ ਪ੍ਰਧਾਨ ਆਉਂਦਾ ਉਹ ਆਪਣੇ ਬੰਦੇ ਭਰਤੀ ਕਰੀ ਜਾਂਦਾ, ਕੁਛ ਪੈਸੇ ਲੈ ਕੇ ਕਰੀ ਜਾਂਦੇ, ਕੁਛ ਉੱਦਾਂ ਕਰੀ ਜਾਂਦੇ ਆ, ਕਿਉਂ ਮੱਕੜ ਦੇ ਟਾਈਮ 'ਤੇ ਬਹੁਤ ਜ਼ਿਆਦਾ ਭਰਤੀ ਹੋਈ ਹੈ, ਬਹੁਤ ਜ਼ਿਆਦਾ ਪ੍ਰਮੋਸ਼ਨ ਮਿਲੀਆਂ, ਬਹੁਤ ਜ਼ਿਆਦਾ ਤਰੱਕੀ ਮਿਲੀਆਂ, ਜਿਹਦੇ ਕਰਕੇ ਅੱਜ ਮੁਲਾਜ਼ਮਾਂ ਕਈਆਂ ਦੀ ਲੱਖ ਲੱਖ ਸਵਾ ਲੱਖ ਤਨਖਾਹ ਹੈਗੀ ਹੈ। SGPC ਜਿਹੜੀ ਹੈ ਕੋਈ ਲਾਭ ਦਾ ਦਾਰਾ ਨਹੀਂ ਹੈਗਾ, ਅਤੇ ਸੇਵਾ ਦਾ ਦਾਰਾ ਵਾ, ਇੱਥੇ ਤਾਂ ਰੋਜ਼ੀ ਨਾ। ਇਹ ਹੁੰਦਾ ਸੀ ਵੀ ਜਿਹੜੀ ਜਿਹੜੀ ਪਿਛਲੇ ਸਮੇਂ 'ਚ ਇਹ ਹੁੰਦਾ ਸੀ ਵੀ ਜਦੋਂ ਵੀ ਇਹਦਾ ਗੋਲ ਕਿਣੀ ਗਈ, ਜੇ ਗੋਲਕ ਵੱਧ ਨਿਕਲੀ ਹੈ ਤਾਂ ਉਹਦੀ ਐਵਰੇਜ ਵੱਧ ਹੈਗੀ ਹੈ, ਜੇ ਐਤਕੀ ਕਿਸੇ ਨੂੰ 100 ਰੁਪਏ ਮਿਲੇ ਤਾਂ ਦੂਜੀ ਵੀ 80 ਮਿਲਣਗੇ ਜੇ ਘੱਟ ਗੋਲ ਨਿਕਲੀ ਹੈ। ਤਾਂ ਹੁਣ ਤਾਂ ਇਹ ਆ ਵੀ ਤੁਹਾਡੀ ਗੋਲਕ ਭਾਵੇਂ ਟੱਠੇ ਕੁ ਜਿੰਨੀ ਵੱਧ ਨਿਕਲੇ ਘੱਟ ਨਿਕਲੇ, ਉਹਨਾਂ ਦੀ ਪੱਕੀ ਆ ਵੀ ਤਾਂ ਉਹਨਾਂ ਨੇ ਇੰਨੀ ਤਨਖਾਹ ਮਿਲਣੀ ਮਿਲਣੀ। ਇਸ ਕਰਕੇ ਲੱਖ ਲੱਖ ਸਵਾ ਲੱਖ ਰੁਪਏ ਜੇ ਤਨਖਾਹ ਲੈ ਰਹੇ ਬੰਦੇ, ਨਾ ਤਾਂ ਉਹ ਯੋਗ ਦੇ ਕੰਮ ਕਰਨ ਦੇ ਅਤੇ ਨਾ ਉਹਨਾਂ ਨੂੰ ਕੰਮ ਕਰ ਦਿੱਤਾ ਜਾਂਦਾ ਵਾ। ਉਹ ਕੋਈ 10 ਪੜ੍ਹਿਆ, ਕੋਈ 12 ਪੜ੍ਹਿਆ, ਕੋਈ 14 ਪੜ੍ਹਿਆ, ਉਹਨਾਂ ਦੀ ਕੁਆਲੀਫਿਕੇਸ਼ਨ ਵੀ ਐਕਟ ਦੇ ਮੁਤਾਬਕ ਨਹੀਂ ਹੈਗੀ। ਅਤੇ ਇਹਦੀ ਭਰਤੀ ਜਿਹੜੀ ਕੀਤੀ ਗਈ ਹੈ ਬਡੂੰਗਰ ਸਾਹਿਬ ਦੇ ਉੱਤੇ 525 ਬੰਦਿਆਂ ਦੀ ਕੀਤੀ ਗਈ ਸੀ, ਜਦੋਂ ਰੌਲਾ ਪੈ ਗਿਆ ਸੀ 2 ਮੈਂਬਰ ਪਹਿਲਾਂ ਰਿਜ਼ਾਈਨ ਕਰ ਗਏ ਸੀਗੇ, ਬਾਕੀ 523 ਰਹਿ ਗਏ ਸੀਗੇ। 523 ਮੈਂਬਰਾਂ ਦੀ ਭਰਤੀ ਜਿਹੜੀ ਆ ਐਕਟ ਦੇ ਮੁਤਾਬਕ ਜਿਹੜੀ ਆ ਉਹ ਨਹੀਂ ਕੀਤੀ ਗਈ, ਇਹ ਸਿਰਫ ਪਿੱਕ ਐਂਡ ਚੂਜ਼ ਦੀ ਪੋਲਿਸੀ ਨਾਲ ਕੀਤੀ ਗਈ ਆ। ਜੇ ਐਕਟ ਦੇ ਮੁਤਾਬਕ ਕੀਤੀ ਹੁੰਦੀ ਭਾਵੇਂ ਇਹੀ ਬੰਦੇ ਰੱਖੇ ਜਾਂਦੇ, ਸ਼ਾਇਦ ਇਹ ਚੈਲੇਂਜ ਨਾ ਹੁੰਦੇ। ਦੂਸਰੇ ਪਾਸੇ ਉਸ ਲੜਾਈ ਜਿਹੜੀ ਆ ਲੌਂਗੋਵਾਲ ਦੀ ਅਤੇ ਬਡੂੰਗਰ ਦੀ ਨਹੀਂ, ਲੜਾਈ ਆ ਲੌਂਗੋਵਾਲ ਬਡੂੰਗਰ ਦੀ ਅਤੇ ਸੁਖਬੀਰ ਬਾਦਲ ਦੀ। ਜਦੋਂ ਬਡੂੰਗਰ ਨੂੰ ਪ੍ਰਧਾਨ ਬਣਾਇਆ ਗਿਆ ਸੀ ਪਹਿਲੀ ਵਾਰੀ 2001 'ਚ ਪ੍ਰਧਾਨ ਬਣਾਇਆ ਗਿਆ, ਜਦੋਂ ਪ੍ਰਧਾਨ ਬਣਾਇਆ ਗਿਆ 2003 'ਚ ਸਮਝੌਤਾ ਹੋ ਗਿਆ ਇਹਨਾਂ ਦਾ ਬਾਦਲ ਨਾਲ, ਬਟੋੜੇ ਨਾਲ, ਅਤੇ 17 ਜੁਲਾਈ 2003 ਨੂੰ ਬਡੂੰਗਰ ਨੂੰ ਪ੍ਰਧਾਨ ਤੋਂ ਅਸਤੀਫਾ ਲੈ ਕੇ ਅਤੇ ਇਮੀਜੀਏਟਲੀ 72 ਘੰਟੇ ਦੇ ਨੋਟਿਸ 'ਤੇ ਮੀਟਿੰਗ ਛੱਡ ਕੇ ਅਤੇ ਟੋੜੇ ਨੂੰ ਪ੍ਰਧਾਨ ਬਣਾਇਆ ਗਿਆ ਸੀਗਾ। ਅਤੇ ਉਦੋਂ ਬਾਅਦ ਇਹਦੇ 'ਤੇ ਇੱਕ ਦੋਸ਼ ਸੀਗਾ ਬੜਾ ਵੱਡਾ ਵੀ ਇਹਨੇ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ ਸੀਗਾ, ਅਤੇ ਜਿਹੜੀ RS ਦੇ ਬੰਦੇ ਜਿਹੜੇ ਸੀ ਜਹੇਦਾਰ ਵਿਦਾਰਥੀ ਦੇ ਘਰ ਗਏ ਸੀ ਵੀ ਤੁਸੀਂ ਲਾਗੂ ਕਰ ਰਹੇ ਹੋ, ਅਸੀਂ ਲਾਗੂ ਨਹੀਂ ਹੋਣ ਦੇਣਾ। ਇਹਨਾਂ ਨੇ ਫਿਰ ਵੀ ਲਾਗੂ ਕਰ ਦਿੱਤਾ, ਅਤੇ ਉਸ ਤੋਂ ਬਾਅਦ RS ਨੇ ਜਿਹੜਾ ਸੀ ਇਸ ਬਡੂੰਗਰ ਨੂੰ ਜਿਹੜਾ ਸੀ ਕੋਈ 15-16 ਸਾਲ SGPC ਲਾਗੇ ਲਾਗੇ ਨਹੀਂ ਫਟਕਣ ਦਿੱਤਾ। 15-16 ਸਾਲ ਬਾਅਦ ਜਦੋਂ ਦੀ ਵਾਰੀ ਆਈ, ਬੀਬੀ ਹਰਸਿਮਰਤ ਕੌਰ ਬਾਦਲ ਨੇ ਬੜੀ ਸਪੋਰਟ ਕੀਤੀ ਉਹਦੀ ਵੀ ਇੱਕੋ ਬੰਦਾ ਜੈਨੂਅਨ ਜਿਹੜਾ SGPC ਚਲਾ ਸਕਦਾ ਵਾ। ਲੇਕਿਨ ਇਸ ਵਾਰੀ ਜਿਹੜੀ ਸੀ ਉਹਨਾਂ ਨੇ ਕੋਈ ਸੁਧਾਰ ਦਾ ਕੰਮ ਨਹੀਂ ਕੀਤਾ, ਇਸ ਵਾਰੀ ਕੋਈ ਉਹਨਾਂ ਪੰਥਕ ਏਕਤਾ ਦੀ ਗੱਲ ਨਹੀਂ ਕੀਤੀ, ਇਸ ਵਾਰੀ ਉਹਨਾਂ ਨੇ ਕੋਈ ਧਰਮ ਪ੍ਰਚਾਰ ਦੀ ਗੱਲ ਨਹੀਂ ਕੀਤੀ, ਸਿਰਫ ਭਰਤੀਆਂ 'ਤੇ ਜੋਰ ਰੱਖਿਆ, ਆਪਣੇ ਜਿਹੜੇ ਨੂੰਹਾਂ ਭਰਤੀਆਂ ਕਰ ਲਈਆਂ, ਆਪਣੇ ਪੋਤਰੇ ਪੁੱਤਰੀ ਭਰਤੀ ਕਰ ਲਏ, ਆਪਣੇ ਰਿਸ਼ਤੇ ਭਰਤੀ ਕਰ ਲਏ,
ਉਹਦੇ ਕਰਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਨਹੀਂ ਇਹ ਭਰਤੀ ਜਿਹੜੀ ਕੈਂਸਲ ਕੀਤੀ ਜਾਵੇ, ਲੌਂਗੋਵਾਲ ਦੇ ਵਿੱਚ ਕੋਈ ਰੋਲ ਨਹੀਂ ਗਾ, ਉਹਦੇ ਕਹਿਣ 'ਤੇ ਸਭ ਕੁਝ ਹੋਇਆ ਵਾ ਆਪਣੇ ਸੁਖਬੀਰ ਬਾਦਲ ਦੇ, ਲੇਕਿਨ ਬਡੂੰਗਰ ਸਾਹਿਬ ਨੂੰ ਸਿੱਧੇ ਹੋ ਗਏ ਨੇ ਵੀ ਜੋ ਮਰਜ਼ੀ ਕਰ ਲਓ, ਜੇ ਨਹੀਂ ਕਰੋਗੇ ਤਾਂ ਮੈਂ ਕੋਰਟ ਜਾਊਂਗਾ, ਅਤੇ ਕੋਰਟ ਗਿਆ ਮੇਰੇ ਖਿਆਲ ਉਹਨੂੰ ਕੋਈ ਬਹੁਤਾ ਇਨਸਾਫ਼ ਨਹੀਂ ਮਿਲਣਾ। ਇੱਕੋ ਹੀ ਗੱਲ ਉੱਥੇ ਮੈਚ ਕਰਦੀ ਹੈ ਵੀ ਸਾਡੇ ਕੌਂਸਟੀਟਿਊਸ਼ਨ ਦੇ ਮੁਤਾਬਕ ਜਿਹੜੀ ਹੈ 90 ਦਿਨ ਕੋਈ ਬੰਦਾ ਇੱਕ ਸੀਟ 'ਤੇ ਕੰਮ ਕਰ ਲੈਂਦਾ, ਮੁੜ ਕੇ ਉਹਦੀ ਛੁੱਟੀ ਕਰਨੀ ਮੁਸ਼ਕਲ ਹੋ ਜਾਂਦੀ ਹੈ। ਉਹਦੇ ਵਿੱਚ ਉਹਨਾਂ ਨੂੰ ਕੋਈ ਰਾਹਤ ਮਿਲ ਸਕਦੀ ਹੈ, ਵੈਸੇ ਰਾਹਤ ਮਿਲਣੀ ਮੁਸ਼ਕਲ ਆ। ਇਹ ਐਕਟ ਦੇ ਅੰਦਰ ਐਕਟ ਮੁਤਾਬਕ ਭਰਤੀ ਹੋਣੀ ਚਾਹੀਦੀ ਹੈ। ਜੇ ਉਹਨਾਂ ਕੱਢੇ ਆ ਨਾ, ਉਹਨਾਂ ਨੇ ਐਡਜੈਕਟਿਵ ਦੀ ਪ੍ਰਵਾਨਗੀ ਲੈ ਕੇ ਕੱਢੇ ਆ, ਹਾਊਸ ਦੀ ਪ੍ਰਵਾਨਗੀ ਲੈ ਕੇ ਕੱਢੇ ਆ, ਅਤੇ ਹਾਊਸ ਅਤੇ ਐਡਜੈਕਟਿਵ ਕੋਲ ਜਿਹੜੀਆਂ 80 ਪਾਵਰਸ ਹੈਗੀਆਂ ਉਹ ਕੁਛ ਵੀ ਕਰ ਸਕਦੇ ਜੀ। ਜੀ ਪੱਟੀ ਸਾਹਿਬ, ਅਗਲੀ ਖਬਰ ਵੱਲ ਮੈਂ ਜਾਵਾਂ ਤਾਂ ਚੀਫ ਖਾਲਸਾ ਦੀਵਾਨ ਵੀ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਰਗੀ ਹੀ ਸੰਸਥਾ ਆ, ਉਸ ਦੇ ਪ੍ਰਧਾਨ ਦੀ ਚੋਣ ਜਿਹੜੀ ਪਿਛਲੇ ਦਿਨੀ ਹੋਈ ਆ, ਉਹ ਮਾਮਲਾ ਜਿਹੜਾ ਅਕਾਲ ਤਖ਼ਤ ਦੇ ਉੱਤੇ ਪੁੱਜ ਗਿਆ ਆ, ਉਹ ਵਾਕਿਆ ਹੀ ਇਸ ਤਰ੍ਹਾਂ ਹੋਇਆ ਆ? ਜਿਹੜੀ ਚੀਜ਼ ਦੀ ਮੰਗ ਉਹ ਅਕਾਲ ਤਖ਼ਤ 'ਤੇ ਜਾ ਕੇ ਕਰ ਰਹੇ ਆ ਕਿ ਵੋਟਿੰਗ ਦੌਰਾਨ ਕੁਝ ਹੇਰਾਫੇਰੀ ਹੋਈ ਆ? ਵੇਖੋ ਜੀ, ਜਿਹੜੀ ਹੇਰਾਫੇਰੀ ਦੀ ਗੱਲ ਆ ਉਹਦੇ ਵਿੱਚ ਇਹ ਅਤੇ ਇਹਨਾਂ ਦਾ ਇੱਕ ਆਪਣਾ ਚੋਣ ਅਧਿਕਾਰੀ ਜੀ ਪ੍ਰੋਫੈਸਰ ਬਲਜਿੰਦਰ ਸਿੰਘ ਮੰਨ ਗਏ ਨੇ ਵੀ ਵਾਕਿਆ 'ਚ ਹੇਰਾਫੇਰੀ ਹੋਈ ਆ ਜੀ, ਅਕਾਲ ਤਖ਼ਤ ਦੇ ਹੁਕਮਾਂ ਦੇ ਖਿਲਾਫ਼ ਪਤਿਤਾਂ ਨੇ ਵੋਟਾਂ ਪਾਈਆਂ ਨੇ ਜੀ, ਅਤੇ ਜਦੋਂ ਇੱਕ ਚੋਣ ਅਧਿਕਾਰੀ ਆਪਣੀ ਇਹ ਗਲਤੀ ਮੰਨ ਰਿਹਾ ਹੋਈਆਂ ਤਾਂ ਫਿਰ ਬਾਕੀ ਤਾਂ ਕੁਛ ਰਿਹਾ ਨਹੀਂ ਜਾਂਦਾ ਜੀ। ਫਿਰ ਤਾਂ ਮੈਂ ਸੋਚਦਾ ਵੀ ਜਥੇਦਾਰ ਨੂੰ ਕੋਈ ਲੋੜ ਨਹੀਂ ਕੋਈ ਪੜਤਾਲ ਕਰਾਉਣ ਦੀ ਜੀ, ਕਿ ਇੱਕ ਚੋਣ ਅਧਿਕਾਰੀ ਕਹਿ ਰਿਹਾ, ਇੱਕ ਜ਼ਿੰਮੇਵਾਰ ਬੰਦਾ ਕਹਿ ਰਿਹਾ, ਜਿਹੜਾ ਇਲੈਕਸ਼ਨ ਕਰਾ ਰਿਹਾ ਉਹ ਕਹਿ ਰਿਹਾ ਜੀ, ਅਤੇ ਲੇਕਿਨ ਜਥੇਦਾਰ ਕੋਲ ਇਹ ਲੈ ਕੇ ਗਏ ਨੇ ਆਪਣੇ ਮੰਗ ਪੱਤਰ ਦੇ ਕੇ ਆਏ ਨੇ, ਇੱਕ ਧੜਾ ਜਿਹੜਾ ਵਾ ਅਣਖੀ ਧੜਾ ਜੀ, ਜਿਨ੍ਹਾਂ ਨੇ ਆਪਣਾ ਉਮੀਦਵਾਰ ਖੜਾ ਕੀਤਾ ਸੀ, ਰਾਜਮਿੰਦਰ ਸਿੰਘ ਮਜੀਠੀਆ, ਨਿਰਮਲ ਸਿੰਘ ਅਤੇ ਸੁੰਦਰ ਸਿੰਘ ਰਮਾਲਿਆਂ ਵਾਲੇ, ਇਹ 3 ਉਮੀਦਵਾਰ ਸੀ ਉਹਨਾਂ ਦੇ 3 ਸੀਟਾਂ ਵਾਸਤੇ। ਉਹਦੇ ਵਿੱਚ ਇਹ ਮੰਗ ਪੱਤਰ ਦੇ ਕੇ ਗਏ ਨੇ ਵੀ ਇਹਦੇ ਵਿੱਚ ਤੁਹਾਡੇ ਆਦੇਸ਼ਾਂ ਦੇ ਮੁਤਾਬਕ ਪਤਿਤਾਂ ਨੇ ਵੋਟਾਂ ਪਾਈਆਂ, ਪਤਿਤ ਉਹਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਜੀ, ਜਿਹੜਾ ਸੰਵਿਧਾਨ ਆ ਕੌਂਸਟੀਟਿਊਸ਼ਨ ਦੀਵਾਨ ਦਾ ਉਹਦੇ ਵਿੱਚ ਵੀ ਪਤਿਤ ਨਾ ਤਾਂ ਮੈਂਬਰ ਬਣ ਸਕਦਾ ਵਾ ਅਤੇ ਨਾ ਵੋਟ ਪਾ ਸਕਦਾ ਵਾ। ਲੇਕਿਨ ਚੱਢਾ ਸਾਹਿਬ ਇੱਥੇ ਇੰਨੇ ਕੁ ਡਿਕਟੇਟਰ ਸੀਗੇ ਆਪਣੇ ਟਨਿਓਰ ਦੇ ਵਿੱਚ, 2004 ਤੋਂ ਲੈ ਕੇ 2017 ਤੱਕ ਰਹੇ ਨੇ ਉਹ, ਉਹਨਾਂ ਨੇ ਆਪਣੇ ਜਿਹੜੇ 13 ਸਾਲ ਦੇ ਸਮੇਂ ਦੇ ਵਿੱਚ ਡਿਕਟੇਟਰਸ਼ਿਪ ਕਰਕੇ ਆਪਣੇ ਰਿਸ਼ਤੇਦਾਰ ਜਿਹੜੇ ਪਤਿਤ ਨੇ, ਦਾੜੀਆਂ ਕੱਟੀਆਂ ਨੇ, ਵਾਲ ਕੱਟੇ ਨੇ, ਜਿਹੜੀਆਂ ਬੀਬੀਆਂ ਉਹਨਾਂ ਦੀਆਂ ਹੈਗੀਆਂ ਨੇ ਉਹਨਾਂ ਦੇ ਵਾਲ ਕੱਟੇ ਨੇ, ਬੌਬ ਕੱਟ ਨੇ, ਉਹਨਾਂ ਨੇ ਜਿਹੜੀਆਂ ਵੋਟਾਂ ਪਾਈਆਂ ਉਹਦੇ ਸਿਰ 'ਤੇ ਚੁੰਨੀਆਂ ਘੁੱਟ ਕੇ ਬੰਨ੍ਹਣੀਆਂ ਪਏ ਸੀ, ਬੜੀਆਂ ਗੁਰਸਿੱਖ ਹੈਗੀਆਂ ਵਾ, ਉਹਨਾਂ ਦੀ ਚੈਕਿੰਗ ਪ੍ਰੋਪਰ ਨਹੀਂ ਕੀਤੀ ਗਈ, ਉਹ 30 ਕੁ ਵੋਟਾਂ ਦਾ ਫਰਕ ਪੈਂਦਾ ਜੇ 30 ਕੁ ਵੋਟਾਂ ਜਿਹੜੀਆਂ ਉਹ ਪਈਆਂ ਨੇ ਪਤਿਤਾਂ ਦੀਆਂ ਪਈਆਂ ਨੇ, ਇਹ ਆਪ ਕੈਬ ਮੰਨ ਰਹੇ ਨੇ। ਇਸ ਕਰਕੇ ਜੇ ਅਕਾਲ ਤਖ਼ਤ 'ਤੇ ਮਾਮਲਾ ਗਿਆ ਤਾਂ ਅਕਾਲ ਤਖ਼ਤ ਸਿੱਖਾਂ ਦੀ ਸੁਪਰੀਮ ਆ, ਅਕਾਲ ਤਖ਼ਤ 'ਤੇ ਜੇ ਇਨਕੁਆਇਰੀ ਹੋ ਜਾਂਦੀ ਇਹਦੇ 'ਤੇ ਅਤੇ ਇਨਕੁਆਇਰੀ ਸਾਬਤ ਹੋ ਜਾਂਦੀ ਵਾਕਿਆ ਪਤਿਤਾਂ ਦੀ ਪਈਆਂ, ਅਤੇ ਫਿਰ ਦੁਬਾਰਾ ਹੋ ਸਕਦੀ ਅਕਾਲ ਤਖ਼ਤ ਜਿਹੜਾ ਇਹ ਇਲੈਕਸ਼ਨ ਨੂੰ ਕੈਂਸਲ ਕਰਕੇ ਨਵੀਂ ਕਰਾਉਣ ਦੇ ਆਦੇਸ਼ ਵੀ ਦੇ ਸਕਦਾ। ਜੀ ਜੀ ਪੱਟੀ ਸਾਹਿਬ, ਆਪਣੇ ਕੋਲ ਸਮਾਂ 2 ਮਿੰਟ ਦਾ ਰਹਿ ਗਿਆ ਵਾ। ਅੰਨਾ ਹਜ਼ਾਰੇ ਨੇ ਭੁੱਖ-ਹੜਤਾਲ ਜਿਹੜੀ ਰੱਖੀ ਸੀਗੀ, ਭਾਰ ਵੀ ਘਟਿਆ, ਬੜੀ ਚਰਚਾ ਚੱਲੀ ਫਿਰ, ਪਰ ਉਹ ਭੁੱਖ-ਹੜਤਾਲ ਅਚਾਨਕ ਖਤਮ ਕਰ ਦਿੱਤੀ ਗਈ, ਸਰਕਾਰ ਨੇ ਕੁਝ ਭਰੋਸਾ ਦਿੱਤਾ। ਇਹ ਉਹੀ ਅੰਨਾ ਹਜ਼ਾਰੇ ਆ ਜਿਹਨੇ ਕਿ ਬੜਾ ਵੱਡਾ ਬਦਲਾਅ ਇੱਕ ਲਿਆਂਦਾ ਕਿ ਕਾਂਗਰਸ ਦੀ 10 ਸਾਲ ਸਰਕਾਰ ਰਹੀ, ਉਸ ਤੋਂ ਬਾਅਦ BJP ਆਈ, ਅੰਨਾ ਹਜ਼ਾਰੇ ਦਾ ਉਸ ਦੇ ਵਿੱਚ ਅਹਿਮ ਰੋਲ ਸੀਗਾ। ਕਿਸ ਤਰ੍ਹਾਂ ਦੇਖਦੇ ਜੇ, ਸਮਾਂ ਬੜਾ ਸੀਮਤ ਹੈ ਆਪਣੇ ਕੋਲ? ਅੰਨਾ ਹਜ਼ਾਰੇ ਦਾ CEO ਸੀ ਅਰਵਿੰਦ ਕੇਜਰੀਵਾਲ ਜੀ, ਅਤੇ ਅਰਵਿੰਦ ਕੇਜਰੀਵਾਲ ਜਿਹੜੀ ਇੱਕ ਵਿਵੇਕਾਨੰਦ ਸੰਬੰਧਿਤ ਹੈਗੀ ਸੀ ਜਥੇਬੰਦੀ, ਉਹਦਾ ਮੈਂਬਰ ਸੀ ਜੀ, ਉਹ ਜਿਹੜੀ ਜਥੇਬੰਦੀ ਉਹ ਸਪੋਂਸਰਡ ਬਾਈ ਦਾ RSS ਸੀ ਜੀ। ਉਸ ਟਾਈਮ ਦੇ ਉੱਤੇ ਜਿਹੜੀ ਉਦੋਂ ਘਪਲੇ ਬੜੇ ਹੋਏ ਸੀ, ਬੜਾ ਕੁਛ ਹੋਇਆ ਜੀ, ਕਾਂਗਰਸ ਸਰਕਾਰ ਵਾਲੀ ਇੱਕ ਲੋਕਾਂ ਦਾ ਸਰਕਾਰ ਦੇ ਖਿਲਾਫ਼ ਰੋਸ ਸੀਗਾ ਜੀ। ਅੰਨਾ ਹਜ਼ਾਰੇ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਅਤੇ ਲੋਕ ਵਹੀਰਾਂ ਕੱਟ ਕੇ ਉਸੇ ਮੈਦਾਨ 'ਚ ਆ ਗਏ ਜੀ, ਐਲਕੀ ਅੰਨਾ ਹਜ਼ਾਰੇ ਨੂੰ ਕਿਸੇ ਟੀਮ ਤੱਕ ਨਹੀਂ ਮਾਰੀ ਜੀ, ਟੀਮ ਨਾ ਮੰਨ ਕਰਕੇ ਆਪਣੀ ਖੱਲ ਬਚਾਈ ਆ ਵੀ ਮੈਂ ਕਿਸੇ ਤਰੀਕੇ ਨਾਲ ਭੱਜ ਜਾਵਾਂ ਇੱਥੋਂ। ਉਹ ਲੋਕਪਾਲ ਨੂੰ ਲੈ ਕੇ ਅਤੇ ਗੁੱਡ ਗਵਰਨੈਂਸ ਨੂੰ ਲੈ ਕੇ ਉਹਨੇ ਆਪਣੀ ਸਟ੍ਰਾਈਕ ਕੀਤੀ ਸੀ, ਉਹਨੇ ਅਖੀਰ ਦੇ ਉੱਤੇ ਆ ਕੇ ਵੇਖੋ ਨੇ ਇੱਕ ਸਟੇਟ ਦੇ ਮੁੱਖ ਮੰਤਰੀ ਕੋਲ ਜੂਸ ਪੀ ਕੇ ਖਤਮ ਕਰ ਦਿੱਤੀ ਜੀ। ਲੋਕਾਂ ਦਾ ਹੁਣ ਅੰਨਾ ਹਜ਼ਾਰੇ ਪ੍ਰਤੀ ਕੋਈ ਬਹੁਤਾ ਜਿਹੜਾ ਸੀ ਲਗਾਓ ਨਹੀਂ ਰਹਿ ਗਿਆ ਜੀ, ਉਹ ਇਹ ਸੋਚਦੇ ਵੀ ਪਹਿਲਾਂ ਵੀ ਇਹਨੇ ਆਪਣੀ ਮਰਜ਼ੀ ਕੀਤੀ, ਸੁਣੀ ਆਪਣੀ ਮਰਜ਼ੀ ਕਰ ਰਿਹਾ, ਐਤਕੀ ਉਹਨੂੰ ਕਿਸੇ ਪੱਠੇ ਨਹੀਂ ਪਾਏ, ਅਤੇ ਮੇਰਾ ਖਿਆਲ ਜੋ ਗਾਂ ਉਹ ਸ਼ਾਇਦ ਨਾ ਹੀ ਇਹੋ ਜਿਹੀ ਹੜਤਾਲ ਕਰੇ ਜੀ। ਜੀ ਪੱਟੀ ਸਾਹਿਬ, ਇੱਕ ਅੰਤ ਦੇ ਉੱਤੇ ਮੈਂ ਚਾਹੂੰਗਾ ਕਿ 10-15 ਸੈਕਿੰਡ ਦੇ ਵਿੱਚ ਇਸ ਚੀਜ਼ ਦਾ ਤੁਸੀਂ ਜਵਾਬ ਜ਼ਰੂਰ ਦਿਓ ਕਿ ਮਨਪ੍ਰੀਤ ਬਾਦਲ ਵੱਲੋਂ ਨਿੱਜੀ ਹਮਲੇ ਜਿਹੜੇ ਕੀਤੇ ਗਏ ਬਾਦਲ ਪਰਿਵਾਰ ਦੇ ਉੱਤੇ, ਇੱਕ ਮੈਸੇਜ ਸੁਣਿਆ ਕਿ ਉਹਨਾਂ ਵੱਲੋਂ ਲਾਇਆ ਗਿਆ ਕਿ ਨਿੱਜੀ ਪਰਤਾਂ ਨਾ ਖੋਲੀਆਂ ਜਾਣ ਕਿਉਂਕਿ ਪਰਿਵਾਰਾਂ ਦੇ ਆਪਣੇ ਕਾਫੀ ਪਰਦੇ ਹੁੰਦੇ ਆ। ਵੇਖੋ ਜੀ, ਮਨਪ੍ਰੀਤ ਬਾਦਲ ਦੀ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਆਪਣੇ ਪਿਓ ਪੁੱਤ ਨੂੰ ਵੱਧ ਪਿਆਰ ਆ ਜੀ, ਬਚਪਨ ਤੋਂ ਇਹ ਦੋਵੇਂ ਜਿਹੜਾ ਸੀ ਆਪਣੇ ਮਨਪ੍ਰੀਤ ਦਾ ਬਹੁਤ ਪਿਆਰ ਸੀ ਬਾਦਲ ਸਾਹਿਬ ਦਾ, ਅਤੇ ਇਹ ਵੀ ਉਹਨਾਂ ਦੀ ਗੋਦੀ 'ਚ ਬਹਿੰਦਾ ਹੁੰਦਾ ਸੀ ਜੀ।
ਤੇ ਮਨਪ੍ਰੀਤ ਬਾਦਲ ਨੂੰ ਜੇ ਵੱਡਾ ਪ੍ਰਕਾਸ਼ ਵੱਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿਣ ਤੇ ਮੈਂ ਸੋਚਦਾ ਵੀ ਉਹਨਾਂ ਦੀ ਆਖੀ ਮੰਨ ਲੈਣਗੇ, ਲੇਕਿਨ ਉਹ ਜੋ ਵੀ ਕਿਹਾ ਉਹਨਾਂ ਨੇ ਦੁਖੀ ਹੋ ਕੇ ਤੇ ਜਜ਼ਬਾਤਾਂ ਜਾ ਕੇ ਕਿਹਾ। ਜੀ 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 ਜੇ ਜਜ਼ਬਾਤਾਂ 'ਚ ਆਉਂਦੇ ਸ਼ਨਾਇਨ ਦੀ ਗੱਲ ਕਹਿੰਦੇ, ਉਸ ਤੋਂ ਬਾਅਦ ਵੇਖੋ ਤੇ ਇੱਕਦਮ ਚੁੱਪ ਕਰਕੇ ਹੋ, ਜਦੋਂ ਚੁੱਪ ਕਰਕੇ ਤਾਂ ਮਤਲਬ ਵੀ ਵਾਕਿਆ ਤੁਹਾਡੀ ਗੱਲ ਮੈਸੇਜ ਲੱਗਾ ਕਿਤੇ ਵੀ ਭਾਜੀ ਕਾਕਾ ਇੱਦਾਂ ਨਹੀਂ ਕਰੀਦਾ ਹੁੰਦਾ, ਘਰਾਂ 'ਚ ਬੜਾ ਕੁਛ ਹੁੰਦਾ। ਜੀ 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 ਸੋ ਬਿਲਕੁਲ ਪੱਟੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਖਬਰਾਂ ਵਾਲੇ ਇਸ ਸੈਸ਼ਨ ਦੇ ਵਿੱਚ ਬ੍ਰੇਕਫਾਸਟ ਸ਼ੋਅ ਦਾ ਹਿੱਸਾ ਬਣੇ, ਤੁਸੀਂ ਬਹੁਤ ਸਾਰੀਆਂ ਖਬਰਾਂ ਦੇ ਉੱਤੇ ਜਾਣਕਾਰੀ ਦਿੱਤੀ। ਸੋ ਹੁਣ ਸਮਾਂ ਇੱਕ ਬ੍ਰੇਕ ਦਾ ਆਇਆ, ਸੋ ਬ੍ਰੇਕ ਤੋਂ ਬਾਅਦ ਦੇ ਵਿੱਚ ਤੁਹਾਡੀ ਮੁਲਾਕਾਤ ਕਰਾਵਾਂਗੇ ਸਾਡੇ ਅੱਜ ਦੇ ਗੈਸਟ ਦੇ ਨਾਲ। ਸੋ ਹੁਣ ਦਿੰਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਅਤੇ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਵਾਂਗੇ ਤੇ ਇੱਥੇ ਫਤਿਹ ਬੁਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ